ਰਾਗ ਰਾਗ ਮਾਝ ਮਹਲਾ ਤੀਜਾ। ਏਕੋ ਸਤਿਗੁਰ ਪ੍ਰਸਾਦ। ਤੇਰੀਆਂ ਖਾਣੀ ਤੇਰੀਆਂ ਬਾਣੀ ਬਿਨ ਨਾਵੈ ਸਭ ਭਰਮ ਭੁਲਾਣੀ। ਇਹ ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਬਾਣੀ ਹੈ। ਇਸ ਸ਼ਬਦ ਦੇ ਅੰਦਰ ਆਪ ਗੁਰੂ ਨਾਨਕ ਸਾਹਿਬ ਦੇ ਘਰ ਦੇ ਉਪਦੇਸ਼ ਨੂੰ ਹਰ ਪਹਿਲੂ ਤੋਂ ਬੜੀ ਅੱਛੀ ਤਰ੍ਹਾਂ ਖੋਲ ਕੇ ਸਮਝਾ ਰਹੇ ਹਨ। ਵੈਸੇ ਤਾਂ ਗੁਰੂ ਘਰ ਦੀ ਬਾਣੀ ਦਾ ਕੋਈ ਸ਼ਬਦ ਲੈ ਲਈਏ, ਪਤਰਾ ਪਤਰਾ ਤੁਕ ਤੁਕ ਸ਼ਬਦ ਜਾਂ ਨਾਮ ਦੀ ਮਹਿਮਾ ਕਰਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਲਿਖਦੇ ਹਨ, ਬਿਨ ਨਾਮੇ ਕੋ ਸੰਗ ਨ ਸਾਥੀ ਮੁਕਤੇ ਨਾਮ ਤੇ ਆਵਣਿਆ, ਕਿ ਅੱਛੀ ਤਰ੍ਹਾਂ ਇਸ ਚੀਜ਼ ਨੂੰ ਮਨ ਵਿੱਚ ਬਿਠਾ ਲਓ ਕਿ ਨਾਮ ਦੀ ਕਮਾਈ ਤੋਂ ਬਗੈਰ ਨਾ ਤਾਂ ਕਿਸੇ ਚੀਜ਼ ਨੇ ਤੁਹਾਡੇ ਨਾਲ ਜਾਣਾ ਹੈ, ਨਾ ਤੁਸੀਂ ਕਦੇ ਮੁਕਤੀ ਹਾਸਲ ਕਰ ਸਕਦੇ ਹੋ। ਗੁਰੂ ਸਾਹਿਬ ਕਹਿੰਦੇ, ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨ ਦੂਜੀ ਵਾਹ। ਜਿਹੜੇ ਉੱਠਦੇ ਬੈਠਦੇ ਚਲਦੇ ਫਿਰਦੇ ਆਪਣੇ ਖਿਆਲ ਨੂੰ ਸ਼ਬਦ ਦੇ ਨਾਲ ਜੋੜ ਦਿੰਦੇ ਹਨ, ਆਪਣੇ ਆਪ ਨੂੰ ਸ਼ਬਦ ਦੇ ਅੰਦਰ ਜਜ਼ਬ ਲਵਲੀਨ ਕਰ ਦਿੰਦੇ ਹਨ, ਸ਼ਬਦ ਵਿੱਚ ਮਰਜ ਹੋ ਜਾਂਦੇ ਹਨ, ਉਹ ਹਮੇਸ਼ਾ ਵਾਸਤੇ ਮਰ ਜਾਂਦੇ ਹਨ। ਉਹਨਾਂ ਨੂੰ ਮਰਨ ਜੰਮਣ ਦੇ ਦੁੱਖਾਂ ਵਿੱਚ ਕਦੇ ਜਾਣਾ ਨਹੀਂ ਪੈਂਦਾ। ਇਸੇ ਵਾਸਤੇ ਕਹਿੰਦੇ ਹਨ, ਸੰਤੋ ਗੁਰਮੁਖ ਪੂਰਾ ਪਾਈ, ਨਾਮੋ ਪੂਜ ਕਰਾਈ। ਕੋਈ ਮਾਲਕ ਦਾ ਭਗਤ ਮਿਲ ਜਾਵੇ, ਮਾਲਕ ਦਾ ਪਿਆਰਾ ਮਿਲ ਜਾਵੇ, ਉਹ ਸਾਨੂੰ ਮਾਲਕ ਦੇ ਭਗਤੀ ਕਰਨ ਦਾ ਤਰੀਕਾ ਔਰ ਸਾਧਨ ਸਮਝਾ ਦੇਵੇ, ਫਿਰ ਅਸੀਂ ਮਾਲਕ ਦੀ ਭਗਤੀ ਕਰ ਸਕਦੇ ਹਾਂ, ਮਾਲਕ ਦੀ ਪੂਜਾ ਕਰ ਸਕਦੇ ਹਾਂ। ਪੰਜਵੀਂ ਪਾਤਸ਼ਾਹੀ ਨੇ ਕਿਹਾ ਸੀ, ਸੰਤ ਜਨੋਂ ਮਿਲ ਪਾਇਓ ਸੱਚਾ ਨਾਮ ਸੰਭਾਲ, ਤੋਸਾ ਬੰਧੂ ਜੀਵ ਕਾ ਏਥੇ ਓਥੇ ਨਾ। ਸੰਤਾਂ ਮਹਾਤਮਾ ਦੀ ਸੰਗਤ ਕਰੋ, ਸੋਬਤ ਕਰੋ। ਇਹ ਕੇਵਲ ਸ਼ਬਦ ਔਰ ਨਾਮ ਦੀ ਹੀ ਕਮਾਈ ਹੈ, ਜਿਹੜਾ ਸਾਡਾ ਅਸਲੀ ਤੋਸਾ ਹੈ, ਜਿਸ ਨੂੰ ਹਾਸਲ ਕਰਕੇ ਜ਼ਿੰਦਗੀ ਦੇ ਵੀ 4 ਦਿਨ ਸੁੱਖ ਔਰ ਸ਼ਾਂਤੀ ਦੇ ਕੱਟ ਸਕਦੇ ਹਾਂ, ਔਰ ਜਿਸ ਚੀਜ਼ ਨੂੰ ਪੱਲੇ ਬੰਨ੍ਹ ਕੇ ਸਾਥ ਲਿਜਾ ਸਕਦੇ ਹਾਂ। ਇਸ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ, ਜਦੋਂ ਵੀ ਅਸੀਂ ਮੁਕਤੀ ਹਾਸਲ ਕਰ ਸਕਦੇ ਹਾਂ, ਕੇਵਲ ਸ਼ਬਦ ਦੀ ਕਮਾਈ ਕਰਕੇ, ਕੇਵਲ ਨਾਮ ਦੀ ਕਮਾਈ ਕਰਕੇ। ਔਰ ਇਹ ਵੀ ਬੜੀ ਅੱਛੀ ਤਰ੍ਹਾਂ ਖੋਲ ਕੇ ਸਮਝਾਉਂਦੇ ਹਨ ਕਿ ਨਾਮ ਦੀ ਕਮਾਈ ਤੋਂ ਬਗੈਰ ਹੋਰ ਕੋਈ ਉਪਾਅ ਨਹੀਂ ਹੈ, ਕੋਈ ਤਰੀਕਾ ਨਹੀਂ ਹੈ, ਕੋਈ ਸਾਧਨ ਨਹੀਂ ਹੈ, ਜਿਸ ਰਸਤੇ 'ਤੇ ਚੱਲ ਕੇ ਤੁਸੀਂ ਦੇਹ ਦਿਆਂ ਬੰਧਨਾਂ ਤੋਂ ਛੁਟਕਾਰਾ ਹਾਸਲ ਕਰ ਲਓ। ਕਿਤਨੇ ਜਪ ਤਪ ਕਰ ਲਓ, ਕਿਤਨੇ ਪੂਜਾ ਪਾਠ ਕਰ ਲਓ, ਘਰ-ਬਾਰ ਛੱਡ ਕੇ ਜੰਗਲਾਂ ਪਹਾੜਾਂ ਵਿੱਚ ਛੁਪ ਕੇ ਬੈਠ ਜਾਓ, ਮੰਦਰਾਂ ਮਸਜਿਦਾਂ ਗੁਰਦੁਆਰਿਆਂ ਵਿੱਚ ਚੱਕਰ ਮਾਰ ਲਓ, ਮਹਾਤਮਾ ਦੇ ਸਤਸੰਗ ਸੁਣ ਲਓ, ਪੁੰਨ ਦਾਨ ਕਰ ਲਓ, ਸਰੋਵਰਾਂ ਵਿੱਚ ਇਸ਼ਨਾਨ ਕਰ ਲਓ, ਕੰਨ ਪੜਵਾ ਲਓ, ਜਟਾ ਰੱਖ ਲਓ ਜਾਂ ਜਿਸਮ 'ਤੇ ਭਭੂਤ ਲਗਾ ਲਓ, ਮਹਾਤਮਾ ਦੀਆਂ ਖੜਾਵਾਂ ਦੀ ਪੂਜਾ ਕਰ ਲਓ, ਸਮਾਧਾਂ ਦੀਆਂ ਪੂਜਾ ਕਰ ਲਓ, ਤੁਸੀਂ ਕਦੇ ਮੁਕਤੀ ਨਹੀਂ ਹਾਸਲ ਕਰ ਸਕੋਗੇ। ਕਿਉਂਕਿ ਮਾਲਕ ਨੂੰ ਤਾਂ ਕੇਵਲ ਨਾਮ ਦੀ ਕਮਾਈ ਹੀ ਅੱਛੀ ਲੱਗਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ, ਬਿਨ ਨਾਮੇ ਹੋਰ ਪੂਜ ਨਾ ਹੋਈ, ਪਰਮ ਭੁੱਲੀ ਲੋਕਾਈ। ਫਰਮਾਉਂਦੇ ਹਨ, ਅੱਛੀ ਤਰ੍ਹਾਂ ਇਸ ਚੀਜ਼ ਨੂੰ ਮਨ ਵਿੱਚ ਬਿਠਾ ਲਓ ਕਿ ਨਾਮ ਦੀ ਕਮਾਈ ਤੋਂ ਬਗੈਰ ਮਾਲਕ ਦੀ ਕੋਈ ਭਗਤੀ ਨਹੀਂ ਹੈ, ਕੋਈ ਪੂਜਾ ਨਹੀਂ ਹੈ। ਐਵੇਂ ਦੁਨੀਆ ਦੇ ਜੀਵ ਵਹਿਮਾਂ ਭਰਮਾਂ ਵਿੱਚ ਫਸ ਕੇ ਕੋਈ ਕਿਸੇ ਤਰਫ ਦੌੜਿਆ ਜਾਂਦਾ ਹੈ, ਕੋਈ ਕਿਸੇ ਤਰਫ ਦੌੜਿਆ ਜਾਂਦਾ ਹੈ। ਪਹਿਲੀ ਪਾਤਸ਼ਾਹੀ ਫਰਮਾਉਂਦੇ ਹਨ, ਨਾਮ ਵਸਾਰ ਚਲੇ ਹਨ ਮਾਰਗ, ਅੰਤਕਾਲ ਪਛਤਾਈ ਹੈ। ਨਾਮ ਦੀ ਕਮਾਈ ਕਰਨ ਦਾ ਤਰੀਕਾ ਛੱਡ ਕੇ ਜਿਹੜੇ ਵੀ ਕੋਈ ਮਾਰਗ 'ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ, ਅਖੀਰ ਮੌਤ ਦੇ ਵੇਲੇ ਪਛਤਾਉਂਦਾ ਹੈ, ਮੈਂ ਤਾਂ ਐਵੇਂ ਕੀਮਤੀ ਜ਼ਿੰਦਗੀ ਨੂੰ ਵਹਿਮਾਂ ਭਰਮਾਂ ਵਿੱਚ ਫਸ ਕੇ ਜ਼ਾਇਆ ਕਰ ਦਿੱਤਾ। ਕਿਉਂ ਜ਼ਾਇਆ ਕਰ ਦਿੱਤਾ? ਬਿਨ ਨਾਮੇ ਦਰ ਟੋਈ ਨਾਹੀ, ਤਾਂ ਜਮ ਕਰੇ ਖੁਵਾਰੀ। ਉਸ ਨਾਮ ਦੀ ਕਮਾਈ ਤੋਂ ਬਗੈਰ ਕੋਈ ਮਾਲਕ ਦੇ ਘਰ ਨਹੀਂ ਪਹੁੰਚ ਸਕਦਾ। ਜਮਦੂਤਾਂ ਦੇ ਹੱਥੋਂ ਖਰਾਬ ਹੋਣਾ ਪੈਂਦਾ ਹੈ।
ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਬੜੇ ਦਾਅਵੇ ਨਾਲ ਕਿਹਾ ਸੀ, ਨਾਮੇ ਤੁਲ ਨਾ ਪੁੱਜੀ ਸਭ ਡਿੱਠੀ ਠੋਕ ਵਜਾਏ। ਗੁਰੂ ਸਾਹਿਬ ਕਹਿੰਦੇ ਮੈਂ ਕੋਈ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰਦਾ, ਪੜ੍ਹੀਆਂ ਪੜ੍ਹਾਈਆਂ ਗੱਲਾਂ ਨਹੀਂ ਕਰਦਾ, ਠੋਕ ਵਜਾ ਕੇ ਤੁਹਾਨੂੰ ਜ਼ਿੰਦਗੀ ਦਾ ਤਜਰਬਾ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਕੋਈ ਚੀਜ਼ ਕਦੇ ਨਾਮ ਭਗਤੀ ਦਾ ਮੁਕਾਬਲਾ ਨਹੀਂ ਕਰ ਸਕਦੀ। ਇਸੇ ਵਾਸਤੇ ਆਪ ਸਾਨੂੰ ਉਪਦੇਸ਼ ਕਰਦੇ ਹਨ, ਨਾਨਕ ਨਾਮ ਨਾ ਵਿਸਰੇ ਛੋਟੇ ਸ਼ਬਦ ਕਮਾਏ। ਭਰਾਵਾ ਨਾਮ ਨੂੰ ਕਦੇ ਸੁਪਨੇ ਅੰਦਰ ਵੀ ਵਿਸਾਰਨ ਦੀ ਕੋਸ਼ਿਸ਼ ਨਾ ਕਰੀ, ਕਿਉਂਕਿ ਜਦੋਂ ਵੀ ਤੂੰ ਦੇਹ ਦੀਆਂ ਬੰਧਨਾਂ ਤੋਂ ਛੁੱਟੇਗਾ, ਕੇਵਲ ਸ਼ਬਦ ਦੀ ਕਮਾਈ ਕਰਕੇ, ਕੇਵਲ ਨਾਮ ਦੀ ਕਮਾਈ ਕਰਕੇ। ਸੋ ਜੋ ਕੁਝ ਸਾਨੂੰ ਮਿਲਣਾ ਹੈ ਉਹ ਸ਼ਬਦ ਦੀ ਕਮਾਈ ਤੋਂ ਮਿਲਣਾ ਹੈ, ਨਾਮ ਦੀ ਕਮਾਈ ਤੋਂ ਮਿਲਣਾ ਹੈ। ਮੇਰਾ ਯਕੀਨ ਹੈ ਕਿ ਅਗਰ ਅਸੀਂ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੂੰ ਕੌਮ ਜਾਂ ਮਜ਼ਹਬ ਦੀ ਸ਼ਕਲ ਨਾ ਦਿੰਦੇ, ਸ਼ਰੀਅਤ ਜਾਂ ਰਸਮਾਂ ਰਿਵਾਜਾਂ ਦੀ ਜ਼ੰਜੀਰਾਂ ਅੰਦਰ ਨਾ ਜਕੜਦੇ, ਅੱਜ ਉਹਨਾਂ ਦਾ ਉਪਦੇਸ਼ ਦੁਨੀਆ ਦੇ ਕੋਨੇ-ਕੋਨੇ ਵਿੱਚ ਆਇਆ ਹੁੰਦਾ, ਕਿਉਂਕਿ ਉਹ ਤਾਂ ਰੂਹਾਨੀਅਤ ਦੇ ਬਾਦਸ਼ਾਹ ਬਣ ਕੇ ਸਾਰੇ ਆਲਮ ਵਾਸਤੇ ਆਏ ਸੀ। ਅਸੀਂ ਉਹਨਾਂ ਦੇ ਉਪਦੇਸ਼ ਨੂੰ ਛੋਟੇ ਜਿਹੇ ਦਾਇਰੇ ਵਿੱਚ ਬੰਦ ਕਰਕੇ ਬਾਕੀ ਸਾਰੀ ਦੁਨੀਆ ਨੂੰ ਹਮੇਸ਼ਾ ਵਾਸਤੇ ਮਹਿਰੂਮ ਕਰ ਦਿੱਤਾ। ਇਸ ਵਾਸਤੇ ਗੁਰੂ ਸਾਹਿਬ ਨੇ ਤਾਂ ਕੇਵਲ ਸ਼ਬਦ ਦਾ ਹੀ ਪ੍ਰਚਾਰ ਕੀਤਾ ਹੈ, ਕੇਵਲ ਨਾਮ ਦਾ ਹੀ ਪ੍ਰਚਾਰ ਕੀਤਾ ਹੈ। ਇਸ ਸ਼ਬਦ ਦੇ ਅੰਦਰ ਤੀਸਰੀ ਪਾਤਸ਼ਾਹੀ ਬੜੀ ਅੱਛੀ ਤਰ੍ਹਾਂ ਖੋਲ ਕੇ ਸਮਝਾਉਂਦੇ ਹਨ। ਆਪ ਫਰਮਾਉਂਦੇ ਹਨ, ਐ ਪਰਮਾਤਮਾ, ਇਸ ਸਾਰੀ ਦੁਨੀਆ ਦੀ ਰਚਨਾ ਤੇਰੀ ਖੁਦ ਪੈਦਾ ਕੀਤੀ ਹੋਈ ਹੈ, ਔਰ ਇਹ ਜਿਹੜੀ ਤੇਰੀ ਰਚਨਾ ਹੈ ਇਹ 4 ਹਿੱਸਿਆਂ ਵਿੱਚ ਤਕਸੀਮ ਕੀਤੀ ਜਾ ਸਕਦੀ ਹੈ, ਅੰਡਜ, ਜੇਰਜ, ਉਤਪਜ ਔਰ ਇਸੇ ਤਰ੍ਹਾਂ ਇੱਕ ਤਾਂ ਉਹ ਜਿਹੜੇ ਕਿ ਅੰਡਿਆਂ ਦੇ ਜ਼ਰੀਏ ਪੈਦਾ ਹੁੰਦੇ ਹਨ, ਜਿਸ ਤਰ੍ਹਾਂ ਘੁੱਗੀਆਂ, ਗਟਾਰਾਂ, ਚਿੜੀਆਂ ਵਗੈਰਾ। ਦੂਸਰੇ ਜਿਹੜੇ ਝਿੱਲੀ ਵਿੱਚ ਲਿਪਟੇ ਹੋਏ ਪੈਦਾ ਹੁੰਦੇ ਹਨ, ਮੱਝਾਂ, ਗਾਈਆਂ, ਘੋੜੀਆਂ ਵਗੈਰਾ। ਇਨਸਾਨ ਵੀ ਇਸੇ ਕੈਟੇਗਰੀ ਵਿੱਚ ਆ ਜਾਂਦਾ ਹੈ। ਤੀਸਰੇ ਉਹ ਜਿਹੜੇ ਮੌਸਮ ਦੀ ਤਬਦੀਲੀ ਦੇ ਨਾਲ ਪੈਦਾ ਹੁੰਦੇ ਹਨ, ਮੱਖੀਆਂ ਵਗੈਰਾ, ਜੂਆਂ ਵਗੈਰਾ, ਚੀਚੀਆਂ, ਛੋਟੇ ਛੋਟੇ ਕੀੜੇ ਮਕੌੜੇ। ਚੌਥੇ ਸਬਜ਼ੀਆਤ, ਘਾਸ ਫੂਸ ਵਗੈਰਾ। ਗੁਰੂ ਸਾਹਿਬ ਕਹਿੰਦੇ ਹਨ, ਇਹ ਸਾਰੀ ਰਚਨਾ ਤੇਰੀ ਆਪਣੀ ਪੈਦਾ ਕੀਤੀ ਹੋਈ ਹੈ, ਲੇਕਿਨ ਇਸ ਰਚਨਾ ਦੇ ਜੀਵਾਂ ਨੂੰ ਰਚਨਾ ਕਰਨ ਵਾਲੇ ਦਾ ਪਤਾ ਨਹੀਂ ਹੈ। ਜਿਤਨਾ ਚਿਰ ਇਹਨਾਂ ਨੂੰ ਰਚਨਾ ਕਰਨ ਵਾਲੇ ਦਾ ਪਤਾ ਨਹੀਂ ਲੱਗੇਗਾ, ਇਹਨਾਂ ਦਾ ਰਚਨਾ ਤੋਂ ਕਦੇ ਛੁਟਕਾਰਾ ਨਹੀਂ ਹੋ ਸਕਦਾ। ਇਹ ਹੈ ਪਰਮਾਤਮਾ ਤੇਰੀ ਰਚਨਾ ਨੂੰ ਅਸਲ ਸਮਝ ਕੇ ਇਹਦੇ ਮੋਹ ਵਿੱਚ ਫਸੇ ਹੋਏ ਹਨ, ਇਹਦੇ ਪਿਆਰ ਵਿੱਚ ਫਸੇ ਹੋਏ ਹਨ। ਇਸ ਵਾਸਤੇ ਇਹਨਾਂ ਦਾ ਮੋਹ, ਇਹਨਾਂ ਦਾ ਪਿਆਰ ਇਹਨਾਂ ਨੂੰ ਬਾਰ-ਬਾਰ ਦੇਹ ਦੀਆਂ ਬੰਧਨਾਂ ਵਿੱਚ ਖਿੱਚ ਕੇ ਲੈ ਆਉਂਦਾ ਹੈ। ਇੱਕੋ ਚੀਜ਼ ਹੈ ਜਿਹੜੀ ਇਹਨਾਂ ਨੂੰ ਰਚਨਾ ਦੇ ਮੋਹ ਔਰ ਪਿਆਰ ਚੋਂ ਕੱਢ ਕੇ ਤੇਰੇ ਨਾਲ ਮਿਲਾ ਸਕਦੀ ਹੈ, ਉਹ ਸ਼ਬਦ ਦੀ ਕਮਾਈ ਹੈ, ਨਾਮ ਦੀ ਕਮਾਈ ਹੈ। ਇਸ ਵਾਸਤੇ ਜਿਤਨਾ ਚਿਰ ਤੇਰੇ ਜੀਵ ਰਚਨਾ ਦੇ ਅੰਦਰ ਆ ਕੇ ਤੇਰੇ ਨਾਮ ਦੀ ਕਮਾਈ ਨਹੀਂ ਕਰਦੇ, ਸ਼ਬਦ ਦੀ ਕਮਾਈ ਨਹੀਂ ਕਰਦੇ, ਇਹਨਾਂ ਦਾ ਰਚਨਾ ਚੋਂ ਮੋਹ ਔਰ ਪਿਆਰ ਨਿਕਲ ਨਹੀਂ ਸਕਦਾ, ਤੇਰੇ ਨਾਲ ਮਿਲ ਨਹੀਂ ਸਕਦੇ, ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ। ਕਿਉਂਕਿ ਇਹ ਜਿਹੜੀ ਰਚਨਾ ਹੈ, ਗੁਰੂ ਸਾਹਿਬ ਕਹਿੰਦੇ ਭਰਮ ਹੈ, ਇਹਨੇ ਨਾਸ਼ ਹੋ ਜਾਣਾ ਹੈ, ਇਹਨੇ ਫਨਾਹ ਹੋ ਜਾਣਾ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਮਾਤਾ ਪਿਤਾ ਮਾਇਆ ਦੇਸ ਰੋਗੀ, ਰੋਗੀ ਕੁਟੰਬ ਸੰਜੋਗੀ। ਸਾਡੇ ਉੱਪਰ ਅਗਰ ਸਭ ਤੋਂ ਜ਼ਿਆਦਾ ਕਿਸੇ ਦਾ ਆਸਾਨ ਹੈ, ਸਾਡੇ ਮਾਤਾ ਪਿਤਾ ਦਾ ਆਸਾਨ ਹੈ। ਸਾਨੂੰ ਜਨਮ ਵੀ ਦਿੰਦੇ ਹਨ, ਸਾਡੀ ਪਰਵਰਿਸ਼ ਵੀ ਕਰਦੇ ਹਨ, ਸਾਡੇ ਵਾਸਤੇ ਕਈ ਕਿਸਮ ਦੇ ਦੁੱਖ ਔਰ ਮੁਸੀਬਤਾਂ ਵੀ ਸਹਿੰਦੇ ਹਨ। ਲੇਕਿਨ ਗੁਰੂ ਸਾਹਿਬ ਕਹਿੰਦੇ ਉਹ ਵੀ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੇ, ਉਹ ਵੀ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਤੁਸੀਂ ਆਪਣੀ ਪ੍ਰਲੰਬਤ ਲੈ ਕੇ ਆਏ ਹੋ, ਬਾਲ ਬੱਚੇ ਆਪਣੀ ਪ੍ਰਲੰਬਤ ਲੈ ਕੇ ਆਏ ਹਨ। ਬੱਚੇ ਸਾਡੇ ਜ਼ਰੀਏ ਆਉਂਦੇ ਹਨ, ਨਾ ਸਾਡੇ ਬਣ ਸਕਦੇ ਹਨ, ਨਾ ਕਦੇ ਅਸੀਂ ਉਹਨਾਂ ਦੇ ਬਣ ਸਕਦੇ ਹਾਂ। ਇਸ ਵਾਸਤੇ ਫਰਮਾਉਂਦੇ ਹਨ, ਹਰ ਇੱਕ ਦੇ ਨਾਲ ਲੈਣੇ ਦੇਣੇ ਦਾ ਸੰਬੰਧ ਹੈ, ਗਰਜ਼ਾਂ ਦਾ ਪਿਆਰ ਹੈ। ਜਿਤਨਾ ਵੀ ਸਾਡਾ ਦੁਨੀਆ ਨਾਲ ਤਅਲਕ ਹੈ, ਸਰੀਰ ਦੇ ਨਾਲ ਤਅਲਕ ਹੈ। ਗੁਰੂ ਸਾਹਿਬ ਕਹਿੰਦੇ ਜਿਤਨਾ ਚਿਰ ਸਰੀਰ ਵਿੱਚ ਬੈਠੇ ਹਾਂ, ਇਹ ਸਭ ਰਚਨਾ ਦੇ ਸ਼ਕਲ ਪਦਾਰਥ ਸਾਨੂੰ ਆਪਣੇ ਨਜ਼ਰ ਆਉਂਦੇ ਹਨ। ਜਿਸ ਵਕਤ ਸਾਡਾ ਸਰੀਰ ਦਾ ਸਾਥ ਛੁੱਟ ਜਾਂਦਾ ਹੈ, ਅਸੀਂ ਹਰ ਇੱਕ ਸ਼ਕਲ ਤੋਂ, ਹਰ ਇੱਕ ਪਦਾਰਥ ਤੋਂ ਅਲੱਗ ਹੋ ਕੇ ਬੈਠ ਜਾਂਦੇ ਹਾਂ।
ਇਹ ਜਿਹੜਾ ਸਰੀਰ ਹੈ ਤਾਂ ਕਾਲ ਦਾ ਪਿੰਜਰਾ ਹੈ, ਕਿਰਾਏ ਦਾ ਮਕਾਨ ਹੈ, ਪਰਾਇਆ ਮਕਾਨ ਹੈ। ਕਿਸੇ ਨੂੰ 50-60 ਸਾਲ ਵਾਸਤੇ ਮਿਲਿਆ ਹੈ, ਕਿਸੇ ਨੂੰ 80-90 ਸਾਲ ਵਾਸਤੇ ਮਿਲਿਆ ਹੈ। ਜਿਤਨੇ ਜਿਤਨੇ ਸਵਾਸ ਮਾਲਕ ਨੇ ਬਖਸ਼ੇ ਹਨ, ਭੁਗਤਣ ਤੋਂ ਬਾਅਦ ਹਰ ਇੱਕ ਨੇ ਦੇਹ ਨੂੰ ਇੱਥੇ ਹੀ ਛੱਡ ਜਾਣਾ ਹੈ। ਕਿਸੇ ਦੀ ਅਗਨੀ ਦੇ ਸਪੁਰਦ ਹੋ ਕੇ ਰਹਿ ਜਾਂਦੀ ਹੈ, ਕਿਸੇ ਦੀ ਮਿੱਟੀ ਦੇ ਸਪੁਰਦ ਹੋ ਕੇ ਰਹਿ ਜਾਂਦੀ ਹੈ। ਹੁਣ ਤੁਸੀਂ ਖੁਦ ਸੋਚ ਸਕਦੇ ਹੋ, ਅਗਰ ਸਰੀਰ ਹੀ ਸਾਡਾ ਸਾਥ ਨਹੀਂ ਦਿੰਦੇ ਔਰ ਦੁਨੀਆ 'ਚੋਂ ਕਿਹੜੀ ਚੀਜ਼ ਆਪਣਾ ਸਾਥ ਦੇ ਸਕਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਰੋਗੀ ਸਗਲ ਸੰਸਾਰਾ, ਸਾਰੀ ਦੁਨੀਆ ਨੇ ਨਾਸ਼ ਹੋ ਜਾਣਾ ਹੈ, ਸਭ ਦੁਨੀਆ ਨੇ ਫਨਾ ਹੋ ਜਾਣਾ ਹੈ। ਅਸੀਂ ਇਸ ਭਰਮ ਦੇ ਅੰਦਰ ਫਸੇ ਹੋਏ ਹਾਂ ਕਿ ਸਾਰੇ ਸਾਡੇ ਆਪਣੇ ਹਨ। ਇਸ ਵਾਸਤੇ ਅਸੀਂ ਇਹਨਾਂ ਦੇ ਮੋਹ ਵਿੱਚ ਫਸੇ ਹੋਏ ਹਾਂ, ਅਸੀਂ ਇਹਨਾਂ ਦੇ ਪਿਆਰ ਵਿੱਚ ਫਸੇ ਹੋਏ ਹਾਂ। ਜਿਸ ਮਾਲਿਕ ਨੇ ਰਚਨਾ ਪੈਦਾ ਕੀਤੀ ਹੈ ਉਸ ਨੂੰ ਬਿਲਕੁਲ ਭੁੱਲੇ ਬੈਠੇ ਹਾਂ। ਇਸੇ ਵਾਸਤੇ तुलसी साहब ने किया सी, ध्यान गैरों का उठा उसको बिठाने के लिए। अगर ਅਸੀਂ ਚਾਹੁੰਦੇ ਹਾਂ ਪਰਮਾਤਮਾ ਸਾਡੇ ਹਿਰਦੇ ਦੇ ਅੰਦਰ ਬੈਠੇ, ਸਾਨੂੰ ਗੈਰਾਂ ਦਾ ਆਪਣੇ ਅੰਦਰੋਂ ਮੋਹ ਔਰ ਪਿਆਰ ਕੱਢਣਾ ਪਵੇਗਾ। ਉਸ ਮਾਲਕ ਤੋਂ ਇਲਾਵਾ ਜੋ ਕੁਝ ਵੀ ਦੁਨੀਆ ਅੰਦਰ ਦੇਖਦੇ ਹਾਂ ਉਹ ਸਭ ਗੈਰ ਹਨ। ਗੁਰੂ ਨਾਨਕ ਸਾਹਿਬ ਇਸੇ ਸ਼ਬਦ ਦੇ ਅੰਦਰ ਉਹਨਾਂ ਨੂੰ ਦੂਜਾ ਕਹਿ ਕੇ ਬਿਆਨ ਕਰਦੇ ਹਨ। ਇੱਕ ਉਹ ਹੈ, ਸਿਰਫ ਪਰਮਾਤਮਾ ਹੈ, ਬਾਕੀ ਸਭ ਕੁਝ ਦੂਜਾ ਹੈ। ਅਗਰ ਇੱਕ ਪਿਆਲਾ ਮਿੱਟੀ ਦੇ ਨਾਲ ਭਰਿਆ ਹੋਇਆ ਹੈ, ਜਿਤਨਾ ਚਿਰ ਉਹ ਖਾਲੀ ਨਹੀਂ ਹੁੰਦਾ, ਸਾਫ਼ ਨਹੀਂ ਹੁੰਦਾ, ਅਸੀਂ ਉਸ ਦੇ ਅੰਦਰ ਕਦੇ ਦੁੱਧ ਨਹੀਂ ਪਾ ਸਕਦੇ। ਜਦੋਂ ਸਾਡਾ ਹਿਰਦਾ ਗੈਰਾਂ ਦੇ ਮੋਹ ਔਰ ਪਿਆਰ ਨਾਲ ਭਰਿਆ ਹੋਇਆ ਹੈ, ਉਹ ਪਰਮਾਤਮਾ ਸਾਡੇ ਹਿਰਦੇ ਅੰਦਰ ਆ ਕੇ ਕਿਸ ਤਰ੍ਹਾਂ ਬੈਠ ਸਕਦਾ ਹੈ। ਇਸ ਵਾਸਤੇ ਅਸੀਂ ਇਸ ਭਰਮ ਦੇ ਅੰਦਰ ਫਸੇ ਹੋਏ ਹਾਂ ਕਿ ਰਚਨਾ ਨੂੰ ਅਸਲ ਸਮਝ ਕੇ ਇਹਦੇ ਮੋਹ ਵਿੱਚ ਫਸੇ ਹੋਏ ਹਾਂ, ਇਹਦੇ ਪਿਆਰ ਵਿੱਚ ਫਸੇ ਹੋਏ ਹਾਂ। ਜਿਹੜੀ ਚੀਜ਼ ਸਾਡਾ ਇੱਧਰੋਂ ਮੋਹ ਕੱਢਦੀ ਹੈ, ਮਾਲਕ ਨਾਲ ਪਿਆਰ ਪਾਉਂਦੀ ਹੈ। ਗੁਰੂ ਸਾਹਿਬ ਕਹਿੰਦੇ ਉਹ ਕੇਵਲ ਸ਼ਬਦ ਦੀ ਕਮਾਈ ਹੈ, ਨਾਮ ਦੀ ਕਮਾਈ ਹੈ। ਇਸੇ ਵਾਸਤੇ ਆਪਨੇ ਕਿਹਾ ਸੀ ਕਿ ਗੁਰ ਸ਼ਬਦੀ ਸੱਚੀ ਲਿਵ ਲਾਏ। ਇਹ ਦੁਨੀਆ ਝੂਠੀ ਹੈ, ਦੁਨੀਆ ਦਾ ਮੋਹ ਔਰ ਦੁਨੀਆ ਦਾ ਪਿਆਰ ਝੂਠਾ ਹੈ। परमात्मा सच्चा है, परमात्मा की भगती और परमात्मा का प्यार सच्चा है। सो जदों गुरमुखां के जरिए शब्द की कमाई करते हैं, साढ़े अंदरों झूठी दुनिया का झूठा मोह झूठा प्यार निकल जाता है। सच्चे परमात्मा का सच्चा इश्क सच्चा प्यार साढ़े अंदर पैदा हो जाता है। इस वास्ते महात्मा इतना शब्द और नाम की कमाई तो जोर देंदे हैं, क्योंकि इसकी कमाई के जरिए ही रचना चों मोह और प्यार निकलता है, मालिक नाल साडा जाके मिलाप होंदा है। लेकिन जिस नाम की गुरु घर महिमा करता है, वो नाम कोई लफ्ज़ नहीं है, वो तो क्रिएटिव पावर है जिसने दुनिया की रचना पैदा की है। और वो क्रिएटिव पावर कदे लिखण विच नहीं आ सकती, कदे पढ़न विच नहीं आ सकती, कदे बोलण विच नहीं आ सकती। गुरु नानक साहब ने कहा सी, खोजत खोजत खोजिया नाम बिना सब कूड़। असी खोज खोज के रिसर्च कर करके इस नुक्ते और पॉइंट तो पहुँचे हाँ कि उस नाम के बगैर सब कूड़ है, सब ने नाश हो जाना है, सब ने फना हो जाना है। सो गुरु साहब इशारा करते हैं कि तुसी उस नाम की खोज करो जिन्हें कदे नाश नहीं होना, जिन्हें कदे फना नहीं होना। ਹੁਣ ਤੁਸੀਂ ਦੇਖੋ, ਪੰਜ ਤੱਤ ਔਰ ਜੋ ਕੁਝ ਪੰਜਾਂ ਤੱਤਾਂ ਨੇ ਪੈਦਾ ਕੀਤਾ ਹੈ, ਇਹਨਾਂ ਨੇ ਤਾਂ ਸਭ ਨੇ ਨਾਸ਼ ਹੋ ਜਾਣਾ ਹੈ, ਇਹਨਾਂ ਨੇ ਤਾਂ ਸਭ ਨੇ ਫਨਾ ਹੋ ਜਾਣਾ ਹੈ। ਸੋ ਜ਼ਬਾਨਾਂ ਨੇ ਵੀ ਨਾਸ਼ ਹੋ ਜਾਣਾ ਹੈ, ਬੋਲੀਆਂ ਨੇ ਵੀ ਨਾਸ਼ ਹੋ ਜਾਣਾ ਹੈ, ਲਿਖਤਾਂ ਨੇ ਵੀ ਨਾਸ਼ ਹੋ ਜਾਣਾ ਹੈ, ਗ੍ਰੰਥਾਂ ਪੋਥੀਆਂ ਨੇ ਵੀ ਨਾਸ਼ ਹੋ ਜਾਣਾ ਹੈ। ਸੋ ਉਹ ਜਿਹੜਾ ਸ਼ਬਦ ਔਰ ਨਾਮ ਹੈ ਉਹ ਇਹਨਾਂ ਵਿੱਚ ਨਹੀਂ ਹੋ ਸਕਦਾ, ਉਹ ਕੋਈ ਹੋਰ ਹੀ ਕ੍ਰੀਏਟਿਵ ਪਾਵਰ ਹੈ। इसे वास्ते गुरु साहब कहते, नामे ही ते सब कुछ हुआ, बिन सतगुर नाम न जापे। उस नाम ने ही सारी दुनिया की रचना पैदा की है। उस नाम की सोझी और समझ गुरमुखां तो पता लगता है, साधु संतां महात्मा तो पता लगता है। हुण जिस चीज़ ने दुनिया की रचना पैदा की है, तुसी सोचो लिखण विच किस तरह आवेगी, पढ़न बोलण विच किस तरह आवेगी, और हिस्ट्री कौन ट्रेस कर सकता है, और म्याद कौन मुकर्रर कर सकता है। वो क्रिएटिव पावर कित्थे है जिस नाम की गुरु साहब इतनी महिमा करते हैं, वो केड़ी जगह है। आप समझाते हैं, शरीरों बाहर को पालन जाए, नाम न ले बहुत पुकार दुख पाए।
ਜਿਹੜੇ ਲੋਕ ਉਸ ਨਾਮ ਨੂੰ ਸਰੀਰ ਔਰ ਦੇਹ ਦੇ ਬਾਹਰੋਂ ਢੂੰਡਣ ਲੱਗੇ ਹੋਏ ਹਨ, ਉਹ ਤਾਂ ਬਗਾਰੀਆਂ ਵਾਂਗੂ ਆਪਣੇ ਕੀਮਤੀ ਵਕਤ ਨੂੰ ਜ਼ਾਇਆ ਕਰ ਰਹੇ ਹਨ। ਬਗਾਰੀ ਉਹ ਹੀ ਹੁੰਦਾ ਹੈ ਜਿਹੜਾ ਸਾਰਾ ਦਿਨ ਟੁੱਟ ਟੁੱਟ ਕੇ ਮਰਦਾ ਹੈ, ਖੂਨ ਪਸੀਨਾ ਗਰੀਬ ਇੱਕ ਕਰ ਦਿੰਦਾ ਹੈ ਔਰ ਅਖੀਰ ਉਹਦੇ ਹੱਥ ਪੱਲੇ ਕੁਝ ਵੀ ਨਹੀਂ ਪੈਂਦਾ। ਸੋ ਜੋ ਕੁਝ ਮਿਲਣਾ ਹੈ ਉਸ ਸ਼ਬਦ ਔਰ ਨਾਮ ਦੀ ਕਮਾਈ 'ਚੋਂ ਮਿਲਣਾ ਹੈ। ਸਰੀਰ ਦੇ ਅੰਦਰ ਕਿਸ ਤਰ੍ਹਾਂ ਖੋਜ ਕਰਨੀ ਹੈ? ਗੁਰੂ ਸਾਹਿਬ ਕਹਿੰਦੇ, ਨੌ ਦਰ ਠਾਕੇ ਤਾਵਤ ਰਹਾਏ, ਦਸਵੇਂ ਨਿਜ ਕਰ ਵਾਸਾ ਪਾਏ। ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ, ਗੁਰਮਤਿ ਸ਼ਬਦ ਸੁਣਾਵਣਿਆ। ਸਾਡਾ ਰੂਹਾਨੀ ਸਫ਼ਰ ਪੈਰਾਂ ਦੇ ਤਲਿਆਂ ਤੋਂ ਲੈ ਕੇ ਸਿਰ ਦੀ ਚੋਟੀ ਤੀਕਰ ਹੈ। ਇਸ ਸਫ਼ਰ ਦੀਆਂ ਦੋ ਮੰਜ਼ਿਲਾਂ ਹਨ, ਇੱਕ ਅੱਖਾਂ ਤੀਕਰ ਹੈ, ਇੱਕ ਅੱਖਾਂ ਤੋਂ ਉੱਪਰ ਹੈ। ਜਿਸਮ ਦੇ ਅੰਦਰ ਜਿਹੜੇ ਰੂਹ ਔਰ ਮਨ ਦੀ ਜਗ੍ਹਾ ਹੈ, ਜਿਹਨੂੰ ਕੋਈ ਗੁਰੂ ਸਾਹਿਬ ਨੇ ਘਰ ਦਰ ਕਿਹਾ ਹੈ, ਮੁਕਤੀ ਦਾ ਦਰਵਾਜ਼ਾ ਕਿਹਾ ਹੈ, ਦਸਵਾਂ ਕਿਹਾ ਹੈ। ਰਿਸ਼ੀਆਂ ਮੁਨੀਆਂ ਨੇ ਸ਼ਿਵ ਨੇਤਰ ਕਿਹਾ ਹੈ, ਦਿਵ ਚਕਸ਼ੂ ਕਿਹਾ ਹੈ। ਕਿਸੇ ਨੇ ਸਿੰਗਲ ਆਈ ਥਰਡ ਆਈ ਕਹਿ ਕੇ ਬਿਆਨ ਕੀਤਾ ਹੈ। ਉਹ ਜਗ੍ਹਾ ਸਾਡੇ ਹਰ ਇੱਕ ਦੇ ਅੱਖਾਂ ਦੇ ਪਿੱਛੇ ਹੈ। ਇੱਥੋਂ ਖਿਆਲ ਉਤਰ ਕੇ ਇਹਨਾਂ ਨਵਾਂ ਦੁਆਰਿਆਂ ਦੇ ਜ਼ਰੀਏ ਆਪਣਾ ਖਿਆਲ ਸਾਰੀ ਦੁਨੀਆ ਦੇ ਅੰਦਰ ਫੈਲਿਆ ਹੋਇਆ ਹੈ। ਗੁਰੂ ਸਾਹਿਬ ਕਹਿੰਦੇ, ਸਾਡੇ ਘਰ ਦਾ ਦਰਵਾਜ਼ਾ ਪਰਮਾਤਮਾ ਨੇ ਅੱਖਾਂ ਪਿੱਛੇ ਲਗਾਇਆ ਹੋਇਆ ਹੈ। ਅਗਰ ਅਸੀਂ ਘਰ ਦੇ ਅੰਦਰ ਜਾਣਾ ਹੈ, ਜਿਤਨਾ ਅਰਸਾ ਸਾਨੂੰ ਘਰ ਦਾ ਦਰਵਾਜ਼ਾ ਨਾ ਮਿਲੇ, ਆਪਾਂ ਘਰ ਦੇ ਅੰਦਰ ਤਾਂ ਕਦੇ ਦਾਖਲ ਨਹੀਂ ਹੋ ਸਕਦੇ। ਸੋ ਗੁਰੂ ਸਾਹਿਬ ਕਹਿੰਦੇ, ਅਗਰ ਤੁਸੀਂ ਆਪਣੇ ਘਰ ਜਾਣਾ ਚਾਹੁੰਦੇ ਹੋ ਜਿੱਥੇ ਪਰਮਾਤਮਾ ਰਹਿੰਦਾ ਹੈ, ਸਭ ਤੋਂ ਪਹਿਲਾਂ ਆਪਣੇ ਘਰ ਦਾ ਦਰਵਾਜ਼ਾ ਖੋਲੋ, ਖੋਜੋ ਉਹ ਕਿੱਥੇ ਹੈ। ਉਹ ਤੁਹਾਡੇ ਅੱਖਾਂ ਦੇ ਪਿੱਛੇ ਹੈ। ਉਹਦੀ ਨਿਸ਼ਾਨੀ ਕੀ ਹੈ? ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ। ਉਸ ਨੁਕਤੇ ਔਰ ਪੁਆਇੰਟ ਤੇ, ਉਸ ਘਰ ਦੇ ਦਰਵਾਜ਼ੇ ਤੇ ਹਰ ਇੱਕ ਦੇ ਅੰਦਰ ਅਨਹਦ ਸ਼ਬਦ ਤੁਨਕਾਰਾਂ ਦੇ ਰਿਹਾ ਹੈ। ਉਹ ਵੱਜਦਾ ਹੈ ਕਿ ਉਹ ਧੁਨੀ ਉੱਠਣ ਲੱਗੀ ਹੋਈ ਹੈ, ਉਹ ਖੜਕਣ ਲੱਗਾ ਹੋਇਆ ਹੈ, ਉਹਦੇ ਅੰਦਰ ਆਵਾਜ਼ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਉਹਨੂੰ ਨਿਰਮਲ ਨਾਦ ਵੀ ਕਹਿ ਕੇ ਬਿਆਨ ਕੀਤਾ ਹੈ ਔਰ ਉਸ ਨੂੰ ਧੁਨੀ ਵੀ ਕਹਿ ਕੇ ਬਿਆਨ ਕੀਤਾ ਹੈ। ਉਹ ਮਿੱਠੀ ਤੋਂ ਮਿੱਠੀ, ਸੁਰੀਲੀ ਤੋਂ ਸੁਰੀਲੀ ਆਵਾਜ਼ ਜਿਹੜੀ ਕਿ ਮਾਲਿਕ ਦੀ ਦਰਗਾਹ ਤੋਂ ਆ ਰਹੀ ਹੈ। ਉਹ ਚੋਰਾਂ ਅੰਦਰ ਵੀ ਹੈ, ਠੱਗਾਂ ਅੰਦਰ ਵੀ ਹੈ, ਸਾਧੂ ਸੰਤਾਂ ਮਹਾਤਮਾ ਅੰਦਰ ਵੀ ਹੈ। ਕਿਸੇ ਕੌਮ ਜਾਂ ਮਜ਼ਹਬ ਔਰ ਮੁਲਕ ਦਾ ਕਦੇ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਗੁਰੂ ਸਾਹਿਬ ਕਹਿੰਦੇ, ਦਿਨ ਨੂੰ ਵੀ ਵੱਜਦਾ ਹੈ, ਰਾਤ ਨੂੰ ਵੀ ਵੱਜਦਾ ਹੈ। ਅਸੀਂ ਸੌਂ ਜਾਂਦੇ ਹਾਂ, ਉਹ ਸ਼ਬਦ ਫਿਰ ਵੀ ਸਾਡੇ ਅੰਦਰ ਤੁਨਕਾਰਾਂ ਦਿੰਦਾ ਰਹਿੰਦਾ ਹੈ। ਅਗਰ ਤੁਸੀਂ ਆਪਣੇ ਘਰ ਜਾਣਾ ਚਾਹੁੰਦੇ ਹੋ, ਅੱਖਾਂ ਪਿੱਛੇ ਖਿਆਲ ਇਕੱਠਾ ਕਰਕੇ ਉਸ ਸ਼ਬਦ ਦੀ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਫਿਰ ਗੁਰੂ ਨਾਨਕ ਸਾਹਿਬ ਕਹਿੰਦੇ, ਬਿਨ ਸ਼ਬਦੇ ਅੰਤਰ ਹਨੇਰਾ, ਨਾ ਵਸਤ ਲਹੇ ਨਾ ਚੁੱਕੇ ਫੇਰਾ। ਉਸ ਸ਼ਬਦ ਦੀ ਕਮਾਈ ਤੋਂ ਬਗੈਰ ਨਾ ਤਾਂ ਕਦੇ ਤੁਹਾਡੇ ਅੰਦਰੋਂ ਅਗਿਆਨਤਾ ਦਾ ਅੰਧੇਰਾ ਦੂਰ ਹੋ ਸਕਦਾ ਹੈ, ਨਾ ਤੁਹਾਨੂੰ ਕਦੇ ਪਰਮਾਤਮਾ ਮਿਲ ਸਕਦਾ ਹੈ, ਨਾ ਤੁਹਾਡਾ ਕਦੇ ਦੇਹ ਦੇ ਬੰਧਨਾਂ ਤੋਂ ਛੁਟਕਾਰਾ ਹੋ ਸਕਦਾ ਹੈ। ਇਹ ਅਗਿਆਨਤਾ ਦਾ ਕਿਹੜਾ ਅੰਧੇਰਾ ਹੈ? ਇਹ ਮਾਇਆ ਦਾ ਮੋਹ ਹੈ, ਮਾਇਆ ਦਾ ਪਿਆਰ ਹੈ। ਕਿ ਜਦੋਂ ਵੀ ਅੰਦਰੋਂ ਸਾਡੇ ਦੂਰ ਹੋਵੇਗਾ, ਕੇਵਲ ਸ਼ਬਦ ਦੀ ਕਮਾਈ ਕਰਕੇ, ਕੇਵਲ ਨਾਮ ਦੀ ਕਮਾਈ ਕਰਕੇ। ਸੋ ਉਸ ਸ਼ਬਦ ਜਾਂ ਨਾਮ ਦੇ ਅੰਦਰ ਜੋਤੀ ਵੀ ਹੈ, ਪ੍ਰਕਾਸ਼ ਵੀ ਹੈ, ਆਵਾਜ਼ ਵੀ ਹੈ, ਪ੍ਰਕਾਸ਼ ਵੀ ਹੈ। ਉਸ ਦੇ ਜ਼ਰੀਏ ਗੁਰੂ ਸਾਹਿਬ ਕਹਿੰਦੇ, ਅਸੀਂ ਆਪਣੇ ਘਰ ਵਾਪਸ ਪਹੁੰਚ ਜਾਂਦੇ ਹਾਂ। ਇਸੇ ਵਾਸਤੇ ਕਹਿੰਦੇ, ਕਾਸਿਠ ਮੇਂ ਜੋ ਹੈ ਬਸੰਤਰ, ਮਤ ਸੰਜਮ ਕਾਢ ਕਢੀਜੇ। ਰਾਮ ਨਾਮ ਹੈ ਜੋਤ ਸੁਭਾਈ, ਤਤ ਗੁਰਬਤ ਕਾਢ ਲੀਜੇ। ਜਿਸ ਤਰ੍ਹਾਂ ਲੱਕੜੀ ਦੇ ਅੰਦਰ ਅਗਨੀ ਹੁੰਦੀ ਹੈ, ਨਾ ਕਿਸੇ ਨੂੰ ਨਜ਼ਰ ਆਉਂਦੀ ਹੈ, ਨਾ ਉਸ ਅਗਨੀ ਤੋਂ ਕੋਈ ਫਾਇਦਾ ਉਠਾ ਸਕਦਾ ਹੈ। ਜਦੋਂ ਜੁਗਤੀ ਦੇ ਜ਼ਰੀਏ ਲੱਕੜੀ ਤੇ ਲੱਕੜੀ ਆਪਾਂ ਰਗੜਨੀ ਸ਼ੁਰੂ ਕਰ ਦਿੰਦੇ ਹਾਂ, ਉਸ ਦੇ ਅੰਦਰੋਂ ਅਗਨੀ ਵੀ ਨਿਕਲ ਆਉਂਦੀ ਹੈ, ਦੇਖ ਵੀ ਲੈਂਦੇ ਹਾਂ, ਫਾਇਦਾ ਵੀ ਉਠਾਉਣਾ ਸ਼ੁਰੂ ਕਰ ਦਿੰਦੇ ਹਾਂ। ਇਸੇ ਤਰ੍ਹਾਂ ਉਹ ਜਿਹੜੀ ਰਾਮ ਨਾਮ ਦੀ ਜੋਤ ਸਭ ਦੇ ਅੰਦਰ ਜਗ ਰਹੀ ਹੈ, ਜਿੱਥੇ ਕਿਸੇ ਕੌਮ ਔਰ ਮਜ਼ਹਬ ਔਰ ਮੁਲਕ ਦਾ ਕਦੇ ਸਵਾਲ ਪੈਦਾ ਨਹੀਂ ਹੋਇਆ। ਲੇਕਿਨ ਤਤ ਗੁਰਮਤਿ ਕਾਢ ਲਈ, ਜੇ ਅਸੀਂ ਗੁਰਮੁਖਾਂ ਦੇ ਮਤ ਉੱਤੇ ਚੱਲਣਾ ਹੈ, ਉਹ ਜੁਗਤੀ ਦੱਸਣਗੇ, ਉਹ ਤਰੀਕਾ ਸਮਝਾਉਣਗੇ, ਉਹ ਸਾਧਨ ਸਮਝਾਉਣਗੇ। ਕਿਸ ਤਰ੍ਹਾਂ ਤੁਸੀਂ ਆਪਣੇ ਫੈਲੇ ਹੋਏ ਖਿਆਲ ਨੂੰ ਨਵਾਂ ਦੁਆਰਿਆਂ 'ਚੋਂ ਲਿਆ ਕੇ ਅੱਖਾਂ ਪਿੱਛੇ ਇਕੱਠਾ ਕਰਨਾ ਹੈ। ਸੋ ਗੁਰੂ ਸਾਹਿਬ ਦੇ ਕਹਿਣ ਦਾ ਮਤਲਬ ਕਿ ਅੱਖਾਂ ਪਿੱਛੇ ਜਦੋਂ ਖਿਆਲ ਇਕੱਠਾ ਕਰਦੇ ਹਾਂ, ਉੱਥੇ ਸਾਨੂੰ ਸ਼ਬਦ ਦੀਆਂ ਤੁਨਕਾਰ ਧੁਨਾਂ ਵੀ ਸੁਣਾਈ ਦਿੰਦੀਆਂ ਹਨ, ਸ਼ਬਦ ਦੀ ਜੋਤੀ, ਸ਼ਬਦ ਦਾ ਪ੍ਰਕਾਸ਼ ਵੀ ਨਜ਼ਰ ਆਉਂਦਾ ਹੈ।
क्योंकि उस शब्द की आवाज़ के जरिए अंदरों घर का रुख कायम करना है, उसकी ज्योति या प्रकाश के जरिए अंदरों रूहानी सफ़र तय करना है और मंजिल दर मंजिल अपने घर वापस आ जाना है। गुरु साहब कहते उस शब्द की इतनी उच्ची और सुच्ची लज्जत है, उस लज्जत ਨੂੰ पा के अपने आप ही साडा मन इंद्रियां दे भोगां विषयां वकारां शराबां कबाबां ਨੂੰ ਛੱਡ ਦਿੰਦਾ है। इसे वास्ते कहते गुर का शब्द महारस मीठा बिन चाके साधना है। जिस शब्द के नाल गुरमुख साडे ख्याल ਨੂੰ जोड़ते हैं उसनों महारस मिठा कहते हैं कि दुनिया की होर मिठास उसके मुकाबले विच कदे हो ही नहीं सकती। जिसनों हीरे जवाहरात मिलणगे वो क्यों कौडियां मगर दर ठोकरा खावेगा। जिसनों मिठी चीज़ मिलेगी वो क्यों फिकी चीज़ खावेगा। इस वास्ते उसकी अटैचमेंट सानू दुनिया की तरफों डिटैच करना शुरू कर देती है। उसका प्यार साढ़े अंदरों दुनिया का मोह और प्यार कट देता है। इसी वास्ते गुरु साहब कहते हर हर नाम अमृत रस मीठा। वो नाम अमृत है और उसकी लज्जत बहुत मिठी है। इसे वास्ते मिठी कहते हैं कि हुण जिहड़े पुत्तरां धीआं दे प्यार मिठे लगते हैं, कौमां मज़हबां मुल्कां दे झगड़े मिठे लगते हैं, शराबां कबाबां दीयां लस्तां मिठियां लगदियां हैं, ये सानू हमेशा वास्ते फिकियां लगनियां शुरू हो जाणगियां। सो गुरु साहब कहते अगर तुसी रचना चो मोह कढ़ के मालिक नाल प्यार पाउणा चाहुंदे हो, तुसी अपने अंदरों उस शब्द दे नाल ख्याल जोड़ो, उस नाम दे नाल ख्याल जोड़ो। उस नाम की गुरु साहब महिमा करते हैं। अखां बाजो वेखना बिन कन्ना सुनना, पैरां बाजो चलना बिन हत्थां करना, जीभे बाजो बोलना जीवत भरना, नानक हुक्म पछाण के त्यों खसमे मिलना। तुसी उस नाम नू पकड़ के अपने खसम के अपने घर वापस पहुँच सकते हो जिसनों ना कदे थोड़ियां अखां देखदियां हैं, ना थोड़ी कदे ज़ुबान उन्होंने बयान कर सकती है, ना कन सुन सकते हैं, ना हथ कदे लिख सकते हैं, ना कदे पैर लैके पहुँच सकते हैं। जिस चीज़ को आप सारे ने जींदे जी मर के हासिल करना है। जींदे जी मरन का मतलब कि जिस चीज़ को नवां दवारियां चो कढ़ के अखां पिछे लिया के हासिल करना है। सो महात्मा उस शब्द की महिमा करते हैं, उस नाम की महिमा करते हैं। ग्रंथां पोथियां वेदां शास्त्रां विच महात्मा उसकी महिमा लिख दिंदे हैं। उन्हां नूं पढ़न दे नाल उस नाम की कमाई करन दा शौक और प्यार पैदा हो जाता है। शायद तरीका और साधन भी पता लग जाता होवेगा, लेकिन जिस चीज़ का प्यार पैदा होता है, जिसका तरीका और साधन पता लगता है, वो नाम तो साडे शरीर के अंदर है, वो साडी दे और साडे वजूद के अंदर है। असी वो बाहरों किस तरह हासिल कर सकते हैं। असी तो सरोवरां विच इशनान करना मुक्ति समझी बैठे हैं। असी तो ग्रंथां पोथियां वेदां शास्त्रां नूं पढ़ना पढ़ाउणा मुक्ति समझी बैठे हैं। इसे वास्ते गुरु साहब ने कहा सी पढ़िए जेते बरस बरस, पढ़िए जेते मास, पढ़िए जेते आरजा, पढ़िए जेते श्वास, नानक लेखे एक गल होर होमे चखण चाक। तुसी सारा जिंदगी पढ़ते रहो, श्वास श्वास नाल पढ़ते रहो, इको चीज़ थोड़े लेखे विच लिखी जानी है जिहड़ी थोड़ी अंदर सुरत शब्द नूं पकड़ती है। नहीं तो थोड़ा सारा पढ़ना पढ़ाना फजूल चले जाता है। मेरे कहने का ये भाव नहीं कि आप ग्रंथ पोथियां नहीं पढ़नियां हैं, सोच के पढ़नियां हैं, समझ के पढ़नियां हैं। पढ़न तो बाद साडा फर्ज खत्म नहीं होता, जो कुछ पढ़िया है उस ते अमल भी करना है। इसी तरह सरोवरां दे मतलब गुरु साहब कहते हैं ये शरीर सरोवर है, संतो स्नान करे लिव लाए, नाम स्नान करे सेजन निर्मल शब्द मैल गवाए। कि इस शरीर तो वड्डा थानू दुनिया अंदर और कोई सरोवर नहीं मिलना। ये अंदर वड़ के स्नान करो अगर परमात्मा नाल प्यार पाना चाहते हो। किहड़ा स्नान करना है? शब्द का स्नान करना है, नाम का स्नान करना है। बाहर का पानी कितना भी प्योर और पवित्र क्यों ना हो, साढ़े जिसम की मैल उतार सकता है। ये जी पापां की जन्मा जन्मां की मैला इकट्ठियां करी बैठे हैं, गुरु साहब कहते धोवे नामे कहना कि तो शब्द की कमाई नाल दूर होनियां, नाम की कमाई नाल दूर होनियां हैं। इसे वास्ते चौथी पातशाही ने कहा सी सतगुर पुरख अमृत सर वड भागी नावण आए।
ਉੱਥੇ ਜਨਮ ਜਨਮ ਕੀ ਮਲ ਉਤਰੇ ਨਿਰਮਲ ਨਾਮ ਦੁਲਾਏ। ਸਤਿਗੁਰ ਪੁਰਖਾਂ ਦੀ ਸੰਗਤ ਔਰ ਸੋਹਬਤ ਵਿੱਚ ਜਾਣਾ ਹੀ ਅੰਮ੍ਰਿਤ ਦੇ ਸਰੋਵਰ ਵਿੱਚ ਇਸ਼ਨਾਨ ਕਰਨਾ ਹੈ। ਇਹ ਕਿਹੜਾ ਅੰਮ੍ਰਿਤ ਦਾ ਸਰੋਵਰ ਹੈ ਜਿੱਥੇ ਕਾਂ ਜਾਂਦਾ ਹੈ, ਨਹਾ ਕੇ ਹੰਸ ਬਣ ਕੇ ਨਿਕਲ ਆਉਂਦਾ ਹੈ। ਅਸੀਂ ਮਨਮੋਖ ਲੋਕ ਜਾਂਦੇ ਹਾਂ, ਗੁਰਮੁਖ ਬਣ ਕੇ ਆ ਜਾਂਦੇ ਹਾਂ। ਇਹ ਅੰਮ੍ਰਿਤ ਦਾ ਸਰੋਵਰ ਕਿਤੇ ਬਾਹਰ ਨਹੀਂ ਹੈ, ਉਹਨਾਂ ਦੀ ਸੰਗਤ ਔਰ ਸੋਹਬਤ ਹੀ ਅੰਮ੍ਰਿਤ ਦਾ ਸਰੋਵਰ ਹੈ। ਕਿਉਂਕਿ ਗੁਰੂ ਸਾਹਿਬ ਕਹਿੰਦੇ ਕਾਇਆ ਅੰਦਰ ਅੰਮ੍ਰਿਤਸਰ ਸਾਚਾ। ਉਹ ਜਿਹੜਾ ਸੱਚਾ ਅੰਮ੍ਰਿਤ ਦਾ ਸਰੋਵਰ ਹੈ ਉਹ ਤਾਂ ਸਾਡੇ ਸਰੀਰ ਦੇ ਅੰਦਰ ਹੈ, ਸਾਡੀ ਦੇ ਔਰ ਸਾਡੇ ਵਜੂਦ ਦੇ ਅੰਦਰ ਹੈ। ਲੇਕਿਨ ਕਿਹੜੇ ਇਸ ਅੰਮ੍ਰਿਤ ਦੇ ਸਰੋਵਰ ਵਿੱਚ ਇਸ਼ਨਾਨ ਕਰਦੇ ਹਨ? ਵੱਡ ਭਾਗੀ। ਗੁਰੂ ਸਾਹਿਬ ਕਹਿੰਦੇ ਭਾਗਾਂ ਵਾਲੇ ਜੀਵ ਹਨ, ਖੁਸ਼ਕਿਸਮਤ ਜੀਵ ਹਨ, ਉਹਨਾਂ ਦਾ ਦੇਹ ਵਿੱਚ ਆਉਣਾ ਮੁਬਾਰਕ ਹੈ। ਜਿਹੜੇ ਦੁਨੀਆ ਦੇ ਤਾਨੇ ਮਿਹਣੇ ਲੋਕ ਲਾਜ ਦੀ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਕੀ ਫਾਇਦਾ ਪ੍ਰਾਪਤ ਹੁੰਦਾ ਹੈ? ਉੱਥੇ ਜਨਮ ਜਨਮ ਕੀ ਮਲ ਉਤਰੇ। ਜਿਤਨੇ ਵੀ ਸਾਡੇ ਸਿੰਚਿਤ ਕਰਮਾਂ ਦਾ ਹਿਸਾਬ ਹੈ, ਜਨਮਾਂ ਜਨਮਾਂ ਦੀਆਂ ਮਨ ਤੇ ਮੈਲਾਂ ਇਕੱਠੀਆਂ ਕਰੀ ਬੈਠੇ ਹਾਂ। ਗੁਰੂ ਸਾਹਿਬ ਕਹਿੰਦੇ ਉੱਥੇ ਜਾ ਕੇ ਨਾਮ ਦੀ ਕਮਾਈ ਕਰਨ ਨਾਲ ਸਭ ਸਾਫ਼ ਹੋ ਜਾਂਦੀਆਂ ਹਨ। ਆਤਮਾ ਨਿਰਮਲ ਪਿਓਰ ਔਰ ਪਵਿੱਤਰ ਹੋ ਜਾਂਦੀ ਹੈ। ਗੁਰੂ ਨਾਨਕ ਸਾਹਿਬ ਨੇ ਕਿਸੇ ਵਹਿਮ ਦੇ ਅੰਦਰ ਨਹੀਂ ਫਸਾਇਆ, ਕਿਸੇ ਭਰਮ ਦੇ ਅੰਦਰ ਨਹੀਂ ਫਸਾਇਆ। ਇਸੇ ਵਾਸਤੇ ਬਾਣੀ ਵਿੱਚ ਲਿਖਦੇ ਹਨ, ਪੂਜਾ ਕਰੇ ਸਭ ਲੋਕ ਸੰਤੋ ਮਨ ਮੁਖ ਥਾਏ ਨਾ ਪਾਈ। ਭਗਤੀ ਤਾਂ ਸਾਰੇ ਦੁਨੀਆ ਦੇ ਜੀਵ ਆਪੋ ਆਪਣੀ ਅਕਲ ਦੇ ਮੁਤਾਬਿਕ ਮਾਲਕ ਦੀ ਕਰਦੇ ਹਨ। ਕਿਉਂਕਿ ਆਤਮਾ ਦੀ ਜਿਹੜੀ ਕਸ਼ਿਸ਼ ਹੈ ਜ਼ਰੂਰ ਆਪਣੇ ਅਸਲ ਦੀ ਤਰਫ ਜ਼ੋਰ ਮਾਰਦੀ ਹੈ। ਉਸ ਦੇ ਤਾਬੇ ਹੋ ਕੇ ਆਪਾਂ ਸਾਰੇ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਾਂ। ਲੇਕਿਨ ਗੁਰੂ ਸਾਹਿਬ ਕਹਿੰਦੇ ਅਸੀਂ ਮਨ ਦੇ ਮਗਰ ਲਾ ਕੇ ਬਾਹਰ ਮੁਖੀ ਹੋ ਜਾਂਦੇ ਹਾਂ, ਕਰਮ ਕਾਂਡ ਦੇ ਵਿੱਚ ਜਾ ਕੇ ਫਸ ਜਾਂਦੇ ਹਾਂ। ਇਸ ਵਾਸਤੇ ਇਹ ਜਿਹੜੀ ਬਾਹਰ ਦੇ ਕਰਮ ਕਾਂਡ ਦੀ ਭਗਤੀ ਕਰਦੇ ਹਾਂ, ਇਹ ਪੂਜਾ ਥਾਏ ਨਾ ਪਾਈ। ਇਸ ਭਗਤੀ ਨੇ ਕਦੇ ਵੀ ਸਾਨੂੰ ਸਾਡੇ ਟਿਕਾਣੇ ਤੇ ਨਹੀਂ ਪਹੁੰਚਾਉਣਾ। ਕਿਹੜੀ ਭਗਤੀ ਸਾਨੂੰ ਸਾਡੇ ਟਿਕਾਣੇ ਤੇ ਪਹੁੰਚਾਉਂਦੀ ਹੈ? ਸ਼ਬਦ ਮਰੇ ਮਨ ਨਿਰਮਲ ਸੰਤੋ, ਇਹ ਪੂਜਾ ਥਾਏ ਪਾਈ। ਜਦੋਂ ਸ਼ਬਦ ਔਰ ਨਾਮ ਦੀ ਕਮਾਈ ਕਰਕੇ ਮਨ ਨੂੰ ਨਿਰਮਲ ਕਰ ਲਵਾਂਗੇ, ਪਿਓਰ ਕਰ ਲਵਾਂਗੇ, ਪਵਿੱਤਰ ਕਰ ਲਵਾਂਗੇ, ਗੁਰੂ ਸਾਹਿਬ ਕਹਿੰਦੇ ਇਹ ਅਸਲੀ ਮਾਲਕ ਦੀ ਭਗਤੀ ਹੈ। ਇਸੇ ਭਗਤੀ ਨੇ ਸਾਨੂੰ ਸਾਡੇ ਟਿਕਾਣੇ ਤੇ ਪਹੁੰਚਾਉਣਾ ਹੈ। ਇਸੇ ਵਾਸਤੇ ਕਹਿੰਦੇ ਪੂਜਾ ਕਰੇ ਪਰ ਬਿਦ ਨਹੀਂ ਜਾਣੇ, ਦੂਜੇ ਪਾਏ ਮਲ ਲਾਈ। ਅਸੀਂ ਦੁਨੀਆ ਦੇ ਜੀ ਭਗਤੀ ਕਰਦੇ ਹਾਂ, ਭਗਤੀ ਕਰਨ ਦਾ ਅਸਲੀ ਤਰੀਕਾ ਪਤਾ ਨਹੀਂ ਲੱਗਦਾ। ਗਲਤ ਰਸਤੇ ਤੇ ਚੱਲ ਕੇ ਹੋਰ ਵੀ ਪਾਪਾਂ ਦੇ ਬੋਝੇ ਨੂੰ ਇਕੱਠਾ ਕਰਕੇ ਬੈਠ ਜਾਂਦੇ ਹਾਂ। ਗੁਰਮੁਖ ਹੋਏ ਸੋ ਪੂਜਾ ਜਾਣੇ। ਮਾਲਕ ਦੇ ਭਗਤਾਂ ਔਰ ਪਿਆਰਿਆਂ ਨੂੰ ਭਗਤੀ ਕਰਨ ਦਾ ਤਰੀਕਾ ਔਰ ਸਾਧਨ ਪਤਾ ਹੈ। ਉਹ ਹਮੇਸ਼ਾ ਸਾਡੇ ਖਿਆਲ ਨੂੰ ਅੰਦਰ ਸ਼ਬਦ ਦੇ ਨਾਲ ਜੋੜਦੇ ਹਨ, ਨਾਮ ਦੇ ਨਾਲ ਜੋੜਦੇ ਹਨ। ਇਸ ਵਾਸਤੇ ਇੱਥੇ ਤੀਸਰੀ ਪਾਤਸ਼ਾਹੀ ਕਹਿੰਦੇ ਹਨ, ਜਿਤਨਾ ਚਿਰ ਰਚਨਾ ਦੇ ਜੀਵ ਉਸ ਸ਼ਬਦ ਦੇ ਨਾਲ ਖਿਆਲ ਨਹੀਂ ਜੋੜਦੇ, ਨਾਮ ਦੇ ਨਾਲ ਖਿਆਲ ਨਹੀਂ ਜੋੜਦੇ, ਇਹਨਾਂ ਦਾ ਰਚਨਾ 'ਚੋਂ ਕਦੇ ਮੋਹ ਪਿਆਰ ਨਿਕਲ ਨਹੀਂ ਸਕਦਾ। ਰਚਨਾ ਕਰਨ ਵਾਲੇ ਦੇ ਨਾਲ ਕਦੇ ਜਾ ਕੇ ਵਾਪਸ ਮਿਲ ਨਹੀਂ ਸਕਦੇ। ਔਰ ਇਹ ਵੀ ਸਮਝਾਉਂਦੇ ਹਨ ਕਿ 4 ਕਿਸਮ ਦੀ ਬਾਣੀ ਹੈ। ਇੱਕ ਜਿਹੜੀ ਮੈਂ ਮੂੰਹ ਨਾਲ ਬੋਲਦਾ ਹਾਂ, ਤੁਸੀਂ ਸੁਣ ਰਹੇ ਹੋ। ਦੂਸਰੀ ਜਿਹੜੀ ਗਲੇ ਦੇ ਜ਼ਰੀਏ ਬੋਲੀ ਜਾਂਦੀ ਹੈ। ਤੀਸਰੀ ਹਿਰਦੇ ਦੇ ਜ਼ਰੀਏ। ਚੌਥੀ ਨਾਭੀ ਦੇ ਜ਼ਰੀਏ ਜੋਗੀ ਹਲੋਰ ਜਨ ਮਟਾਉਂਦੇ ਹਨ। ਜਿਸ ਸ਼ਬਦ ਔਰ ਨਾਮ ਦਾ ਗੁਰੂ ਸਾਹਿਬ ਜ਼ਿਕਰ ਕਰਦੇ ਹਨ, ਇਹਨਾਂ ਵਿੱਚ ਨਹੀਂ ਹੈ। ਉਹ ਅਨਰਿਟਨ ਲਾ, ਅਨਸਪੋਕਨ ਲਾ ਹੈ। ਹਜ਼ੂਰ ਮਹਾਰਾਜ ਜੀ ਕਿਆ ਕਰਦੇ ਸਨ, ਉਹ ਲਿਖਣ ਪੜ੍ਹਨ ਵਿੱਚ ਨਹੀਂ ਆਉਂਦੀ, ਉਹ ਜ਼ੁਬਾਨ ਨਾਲ ਨਹੀਂ ਬੋਲੀ ਜਾਂਦੀ। ਉਹ ਤਾਂ 24 ਘੰਟੇ ਹਰ ਇੱਕ ਦੇ ਅੰਦਰ ਅੱਖਾਂ ਪਿੱਛੇ ਤੁਨਕਾਰਾਂ ਦੇ ਰਹੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਉਹਨੂੰ ਤੁਰਕੀ ਬਾਣੀ ਕਿਹਾ ਹੈ। ਉਸ ਨੂੰ ਸੱਚੀ ਬਾਣੀ ਕਹਿ ਕੇ ਬਿਆਨ ਕੀਤਾ ਹੈ। ਉਸ ਨੂੰ ਸਹਿਜ ਬਾਣੀ ਕਹਿ ਕੇ ਬਿਆਨ ਕੀਤਾ ਹੈ। ਕਿਉਂਕਿ ਉਹ ਸੱਚਖੰਡ ਤੋਂ ਉੱਠ ਕੇ ਸਾਡੇ ਅੰਦਰ ਆ ਰਹੀ ਹੈ। ਤੁਰ ਤੋਂ ਜਿੱਥੋਂ ਦੁਨੀਆ ਬਣੀ ਹੈ ਉੱਥੋਂ ਬਾਣੀ ਉੱਠਣ ਲੱਗੀ ਹੋਈ ਹੈ। ਸੱਚੀ ਹੈ, ਉਹ ਕਦੇ ਨਾਸ਼ ਨਹੀਂ ਹੁੰਦੀ, ਕਦੇ ਫਨਾ ਨਹੀਂ ਹੁੰਦੀ। ਉਸ ਬਾਣੀ ਨੇ ਤਾਂ ਦੁਨੀਆ ਦੀ ਰਚਨਾ ਪੈਦਾ ਕੀਤੀ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਬਾਣੀ ਵੱਜੀ 4 ਜੁਗੇ ਸੱਚੋ ਸੱਚ ਸੁਣਾਏ। ਉਹ ਬਾਣੀ ਸਤਯੁਗ ਵਿੱਚ ਵੀ ਸੀ, ਤ੍ਰੇਤੇ ਔਰ ਦੁਆਪਰ ਵਿੱਚ ਵੀ ਸੀ, ਹੁਣ ਵੀ ਉਹ ਬਾਣੀ ਹੈ, ਅੱਗੇ ਵੀ ਉਸੇ ਬਾਣੀ ਨੇ ਰਹਿਣਾ ਹੈ। ਔਰ ਉਹ ਬਾਣੀ ਕਿੱਥੇ ਹੈ? ਅੰਤਰ ਜੋਤ ਨਿਰੰਤਰ ਬਾਣੀ ਸੱਚੇ ਸਾਹਿਬ ਸੋ ਲਿਵਲਾਈ। ਹਰ ਇੱਕ ਦੇ ਅੱਖਾਂ ਪਿੱਛੇ ਜੋਤ ਜਗਦੀ ਹੈ। ਉਸ ਜੋਤ 'ਚੋਂ ਮਿੱਠੀ ਔਰ ਸੁਰੀਲੀ ਬਾਣੀ ਦੀ ਆਵਾਜ਼ ਉੱਠਣ ਲੱਗੀ ਹੋਈ ਹੈ। ਜਿਹੜੇ ਉਸ ਜੋਤ ਦੇ ਦਰਸ਼ਨ ਕਰਦੇ ਹਨ, ਉਸ ਬਾਣੀ ਦੀ ਆਵਾਜ਼ ਨੂੰ ਸੁਣਦੇ ਹਨ, ਉਹਨਾਂ ਦਾ ਰਚਨਾ 'ਚੋਂ ਮੋਹ ਨਿਕਲ ਜਾਂਦਾ ਹੈ, ਪਰਮਾਤਮਾ ਨਾਲ ਪਿਆਰ ਪੈਦਾ ਹੋ ਜਾਂਦਾ ਹੈ।
ਗੁਰੂ ਸਾਹਿਬ ਉਸ ਬਾਣੀ ਦੀ ਮਹਿਮਾ ਕਰਦੇ ਹਨ। ਗੁਰੂ ਸਾਹਿਬ ਕਹਿੰਦੇ ਉਹ ਜਿਹੜੀ ਬਾਣੀ ਹੈ ਉਹ ਨਾ ਲਿਖਣ ਵਿੱਚ ਆਏਗੀ, ਨਾ ਪੜ੍ਹਨ ਵਿੱਚ ਆਏਗੀ, ਨਾ ਗਲੇ ਨਾਲ ਬੋਲੀ ਜਾਂਦੀ ਹੈ, ਨਾ ਜ਼ਬਾਨ ਨਾਲ ਬੋਲੀ ਜਾਂਦੀ ਹੈ, ਨਾ ਹਿਰਦੇ ਨਾਲ ਬੋਲੀ ਜਾਂਦੀ ਹੈ, ਨਾ ਨਾਭੀ ਦੇ ਜ਼ਰੀਏ ਬੋਲੀ ਜਾਂਦੀ ਹੈ। ਉਹ ਤਾਂ ਤੁਰਕੀ ਬਾਣੀ ਹੈ, ਉਹ ਤਾਂ ਸੱਚੀ ਬਾਣੀ ਹੈ, ਉਹ ਤਾਂ ਇਲਾਹੀ ਬਾਣੀ ਹੈ। ਗੁਰੂ ਸਾਹਿਬ ਉਸ ਬਾਣੀ ਦਾ ਜ਼ਿਕਰ ਕਰਦੇ ਹਨ। ਜਿਤਨਾ ਚਿਰ ਉਹਦੇ ਨਾਲ ਸਾਡਾ ਖਿਆਲ ਨਹੀਂ ਜੁੜਦਾ, ਸਾਡਾ ਦੇਹ ਦੀਆਂ ਬੰਧਨਾਂ ਤੋਂ ਕਦੇ ਵੀ ਛੁਟਕਾਰਾ ਨਹੀਂ ਹੋ ਸਕਦਾ। ਤੇਰੀਆਂ ਖਾਣੀ ਤੇਰੀਆਂ ਬਾਣੀ ਬਿਨ ਨਾਵ ਸਭ ਪਰਮ ਭੁਲਾਨੀ। ਗੁਰ ਸੇਵਾ ਤੇ ਹਰ ਨਾਮ ਪਾਇਆ ਬਿਨ ਸਤਿਗੁਰ ਕੋਇ ਨਾ ਪਾਵਣਿਆ। ਜਿਸ ਨਾਮ ਦੀ ਗੁਰੂ ਸਾਹਿਬ ਨੇ ਪਿੱਛੇ ਇਤਨੀ ਮਹਿਮਾ ਕੀਤੀ ਹੈ, ਹੁਣ ਨੈਚੁਰਲੀ ਖਿਆਲ ਆਉਂਦਾ ਹੈ ਉਹ ਨਾਮ ਕੀ ਚੀਜ਼ ਹੈ, ਕਿੱਥੇ ਉਸ ਨਾਮ ਦੀ ਸੋਝੀ ਸਮਝ ਆਏਗੀ, ਕਿਸ ਤਰ੍ਹਾਂ ਉਸ ਨਾਮ ਦੇ ਨਾਲ ਖਿਆਲ ਜੁੜੇਗਾ। ਕਹਿੰਦੇ ਸਤਿਗੁਰ ਸੇਵੇ ਤਾਂ ਨਾਉ ਪਾਏ। ਸਤਿਗੁਰਾਂ ਦੇ ਉਪਦੇਸ਼ ਉੱਤੇ ਚੱਲ ਕੇ ਸਾਨੂੰ ਉਸ ਨਾਮ ਦੀ ਸੋਝੀ ਆਉਣੀ ਹੈ, ਸਮਝ ਆਉਣੀ ਹੈ, ਉਸ ਨਾਮ ਦੇ ਨਾਲ ਸਾਡਾ ਖਿਆਲ ਜੁੜਨਾ ਹੈ। ਮਾਲਕ ਦੇ ਭਗਤਾਂ ਔਰ ਪਿਆਰਿਆਂ ਨੇ ਘੋਲ ਕੇ ਕੁਝ ਨਹੀਂ ਪਾਉਣਾ। ਉਹ ਦੌਲਤ ਸਾਡੇ ਅੰਦਰ ਸਾਡੇ ਹੀ ਵਾਸਤੇ ਮਾਲਕ ਨੇ ਰੱਖੀ ਹੈ। ਸਾਨੂੰ ਪਤਾ ਨਹੀਂ, ਅਸੀਂ ਬਾਹਰ ਮੁਖੀ ਹੋਏ ਬੈਠੇ ਹਾਂ, ਉਹਨਾਂ ਨੂੰ ਪਤਾ ਹੈ। ਉਹਨਾਂ ਨੇ ਤਰੀਕਾ ਦੱਸ ਦੇਣਾ ਹੈ, ਸਾਧਨ ਦੱਸ ਦੇਣਾ ਹੈ। ਜਿਸ ਤਰ੍ਹਾਂ ਵਿਦਿਆ ਦੀ ਤਾਕਤ ਹਰ ਇੱਕ ਦੇ ਅੰਦਰ ਮੌਜੂਦ ਹੁੰਦੀ ਹੈ, ਲੇਕਿਨ ਸੁੱਤੀ ਹੁੰਦੀ ਹੈ। ਜਦੋਂ ਸਕੂਲਾਂ ਕਾਲਜਾਂ ਵਿੱਚ ਜਾਂਦੇ ਹਾਂ, ਉਸਤਾਦਾਂ ਦੀ ਤਾਬਿਆਦਾਰੀ ਕਰਦੇ ਹਾਂ, ਰਾਤਾਂ ਨੂੰ ਜਾਗਦੇ ਹਾਂ, ਮਿਹਨਤ ਕਰਦੇ ਹਾਂ, ਉਹ ਸੁੱਤੀ ਹੋਈ ਤਾਕਤ ਸਾਡੇ ਅੰਦਰ ਜਾਗਣਾ ਸ਼ੁਰੂ ਕਰ ਦਿੰਦੀ ਹੈ। ਅਸੀਂ BA MA ਆਲਮ ਫਾਜ਼ਲ ਹੋ ਜਾਂਦੇ ਹਾਂ। ਜਿਨ੍ਹਾਂ ਕੋਲ ਇਤਨੀਆਂ ਇਲਮ ਦੀਆਂ ਡਿਗਰੀਆਂ ਹਨ, ਪੁੱਛ ਕੇ ਦੇਖੋ ਕਿਹੜੀ ਚੀਜ਼ ਉਸਤਾਦ ਨੇ ਉਹਨਾਂ ਦਾ ਰਗੜ ਕੇ ਪਾਈ ਹੈ। ਜਿਹੜੇ ਸਕੂਲਾਂ ਕਾਲਜਾਂ 'ਚੋਂ ਦੌੜੇ ਆਉਂਦੇ ਹਨ, ਉਹਨਾਂ ਦੇ ਵੀ ਅੰਦਰ ਇਹੋ ਵਿਦਿਆ ਦੀ ਤਾਕਤ ਸੀ, ਸੁੱਤੀ ਆਉਂਦੀ ਹੈ, ਸੁੱਤੀ ਚਲੇ ਜਾਂਦੀ ਹੈ। ਇਸ ਵਾਸਤੇ ਕਹਿੰਦੇ ਸਤਿਗੁਰ ਸੇਵਾ ਤੋਂ ਮਤਲਬ ਉਹਨਾਂ ਦੇ ਦੱਸੇ ਉਪਦੇਸ਼ ਚੱਲਣਾ ਹੈ। ਬਿਨ ਸਤਿਗੁਰ ਕੋਈ ਨਾ ਪਾਵਣਿਆ। ਗੁਰੂ ਸਾਹਿਬ ਕਹਿੰਦੇ ਕਿਤਨੇ ਗ੍ਰੰਥ ਪੋਥੀਆਂ ਵੇਦ ਸ਼ਾਸਤਰ ਪੜ੍ਹ ਲਓ, ਸਤਸੰਗ ਸੁਣ ਲਓ, ਆਪਣੀ ਬੁੱਧੀ ਅਕਲ ਦੇ ਨਾਲ ਉਸ ਸ਼ਬਦ ਦੇ ਨਾਲ ਖਿਆਲ ਜੋੜਨ ਦੀ ਕੋਸ਼ਿਸ਼ ਕਰੋ, ਤੁਸੀਂ ਕਦੇ ਕਿਸੇ ਹਾਲਤ ਅੰਦਰ ਕਾਮਯਾਬ ਨਹੀਂ ਹੋ ਸਕਦੇ। ਪੰਜਵੀਂ ਪਾਤਸ਼ਾਹੀ ਬੜੇ ਸੁੰਦਰ ਤਰੀਕੇ ਨਾਲ ਕਹਿੰਦੇ ਹਨ, ਜਿਸ ਕਾ ਗ੍ਰਹਿ ਤਿਲ ਦਿਆ ਤਾਲਾ ਕੁੰਜੀ ਗੁਰ ਸੋ ਪਾਈ, ਅਨਕ ਉਪਾਉ ਕਰੇ ਨਹੀਂ ਪਾਏ ਬਿਨ ਸਤਿਗੁਰ ਸਰਨਾਈ। ਜਿਸ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ ਹੈ, ਉਹਨੇ ਨਾਮ ਰੂਪੀ ਦੌਲਤ ਸਾਡੇ ਅੰਦਰ ਸਾਡੀ ਖਾਤਰ ਰੱਖ ਕੇ ਉਸ ਦਾ ਭੇਦ ਗੁਰਮੁਖਾਂ ਦੇ ਹਵਾਲੇ ਕਰ ਦਿੱਤਾ ਹੈ। ਅਸੀਂ ਮਨ ਬੁੱਧੀ ਨਾਲ ਕਿਤਨਾ ਉਸ ਚੀਜ਼ ਨੂੰ ਢੂੰਡਣ ਦੀ ਕੋਸ਼ਿਸ਼ ਕਰੀਏ, ਕਦੇ ਕਾਮਯਾਬ ਨਹੀਂ ਹੋ ਸਕਦੇ। ਜਿਤਨਾ ਚਿਰ ਗੁਰਮੁਖਾਂ ਦੀ ਸ਼ਰਨ ਹਾਸਲ ਨਹੀਂ ਕਰਦੇ, ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਨਹੀਂ ਚੱਲਦੇ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਜਦੋਂ ਵੀ ਉਸ ਨਾਮ ਦਾ ਪਤਾ ਲੱਗੇਗਾ, ਉਹ ਗੁਰਮੁਖਾਂ ਤੋਂ ਪਤਾ ਲੱਗੇਗਾ, ਸਾਧੂ ਸੰਤਾਂ ਮਹਾਤਮਾ ਤੋਂ ਪਤਾ ਲੱਗੇਗਾ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸੱਚੇ ਸ਼ਬਦ ਸੱਚੀ ਪਤ ਹੋਈ, ਬਿਨ ਨਾਮੇ ਮੁਕਤ ਨ ਪਾਏ ਕੋਈ। ਬਿਨ ਸਤਿਗੁਰ ਕੋਈ ਨਾਮ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਸੱਚੇ ਸ਼ਬਦ ਦੀ ਕਮਾਈ ਕਰਕੇ ਹੀ ਸੱਚੀ ਇੱਜ਼ਤ ਕੇ ਮਾਲਕ ਦੇ ਮਿਲਣ ਦਾ ਫਖਰ ਹਾਸਲ ਹੋ ਸਕਦਾ ਹੈ। ਔਰ ਉਸ ਨਾਮ ਦੀ ਕਮਾਈ ਤੋਂ ਬਗੈਰ ਕੋਈ ਤਰੀਕਾ ਔਰ ਸਾਧਨ ਨਹੀਂ ਹੈ ਕਿ ਤੁਸੀਂ ਦੇਹ ਦੀਆਂ ਬੰਧਨਾਂ ਤੋਂ ਬਚ ਸਕੋ। ਔਰ ਉਸ ਨਾਮ ਦੀ ਕਮਾਈ ਕਰਨ ਦਾ ਤਰੀਕਾ ਜਦੋਂ ਵੀ ਪਤਾ ਲੱਗੇਗਾ, ਗੁਰਮੁਖਾਂ ਤੋਂ ਪਤਾ ਲੱਗੇਗਾ, ਸਾਧੂ ਸੰਤਾਂ ਮਹਾਤਮਾ ਤੋਂ ਪਤਾ ਲੱਗੇਗਾ। ਕਿਉਂ ਉਹਨਾਂ ਕੋਲ ਜਾਣਾ ਪੈਂਦਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਮਾਲਕ ਨੇ ਆਪਣੇ ਮਿਲਣ ਦਾ ਖੁਦ ਹੀ ਕੁਦਰਤੀ ਕਾਨੂੰਨ ਰੱਖਿਆ ਹੋਇਆ ਹੈ। ਉਹ ਕੋਈ ਆਪਣੇ ਮਿਲਣ ਦਾ ਤਰੀਕਾ ਰੱਖ ਸਕਦਾ ਹੈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਗੁਰਮੁਖਾਂ ਤੋਂ ਬਗੈਰ ਨਾ ਤਾਂ ਉਸ ਨਾਮ ਦੀ ਸੋਝੀ ਆਉਂਦੀ ਹੈ, ਨਾ ਕਦੇ ਉਸ ਨਾਮ ਦੇ ਨਾਲ ਸਾਡਾ ਖਿਆਲ ਜੁੜਦਾ ਹੈ। ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਇ ਨਾ ਪਾਵਣਿਆ। ਹਾਂ ਵਾਰੀ ਜੀਉ ਵਾਰੀ ਹਰ ਸੇਤੀ
ਲਾਵਣਿਆ। ਕਿਉਂਕਿ ਦਾਮ ਦੀ ਕਮਾਈ ਕਰਕੇ ਹੀ ਰਚਨਾ ਚੋਂ ਮੋਹ ਔਰ ਪਿਆਰ ਨਿਕਲਦਾ ਹੈ। ਮਾਲਕ ਨਾਲ ਸਾਡਾ ਮੋਹ ਔਰ ਪਿਆਰ ਪੈਦਾ ਹੁੰਦਾ ਹੈ, ਮਾਲਕ ਨਾਲ ਨਾਮ ਮਿਲਾਪ ਹੁੰਦਾ ਹੈ। ਔਰ ਗੁਰਮੁਖਾਂ ਕੋਲ ਨਾਮ ਦੀ ਕਮਾਈ ਕਰਨ ਦਾ ਤਰੀਕਾ ਔਰ ਸਾਧਨ ਪਤਾ ਲੱਗਦਾ ਹੈ। ਇਸ ਵਾਸਤੇ ਸਾਡੇ ਵੱਲੋਂ ਮਾਲਕ ਅੱਗੇ ਪ੍ਰਾਰਥਨਾ ਕਰਦੇ ਹਨ। ਅਸੀਂ ਆਪਣੇ ਸਤਿਗੁਰਾਂ ਤੋਂ ਬਲਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਆਪਣੇ ਆਪ ਨੂੰ ਨਿਸ਼ਾਵਰ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਖਿਆਲ ਨੂੰ ਸ਼ਬਦ ਔਰ ਨਾਮ ਦੇ ਨਾਲ ਜੋੜ ਦਿੱਤਾ, ਜਿਸ ਦੇ ਜ਼ਰੀਏ ਦੁਨੀਆ 'ਚੋਂ ਸਾਡਾ ਮੋਹ ਔਰ ਪਿਆਰ ਨਿਕਲ ਗਿਆ, ਮਾਲਕ ਨਾਲ ਸਾਡਾ ਮੋਹ ਔਰ ਪਿਆਰ ਪੈਦਾ ਹੋ ਗਿਆ। ਹਾਂ ਵਾਰੀ ਜੀਓ ਵਾਰੀ ਹਰ ਸੇਤੀ ਚਿਤ ਲਾਵਣਿਆ। ਹਰ ਸੱਚਾ ਗੁਰ ਭਗਤੀ ਪਾਈਐ ਸਹਜੇ ਮਨ ਬਸਾਵਣਿਆ। ਕਿਉਂ ਮਾਲਕ ਦੀ ਭਗਤੀ ਕਰਨੀ ਹੈ? ਗੁਰੂ ਸਾਹਿਬ ਕਹਿੰਦੇ ਹਰ ਸੱਚਾ, ਕਿ ਸਿਰਫ ਉਹ ਪਰਮਾਤਮਾ ਸੱਚਾ ਹੈ, ਬਾਕੀ ਸਭ ਦੁਨੀਆ ਨੇ ਨਾਸ਼ ਹੋ ਜਾਣਾ ਹੈ, ਸਭ ਦੁਨੀਆ ਨੇ ਫਨਾ ਹੋ ਜਾਣਾ ਹੈ। ਪਹਿਲੀ ਪੌੜੀ ਦੀ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸਾਡੇ ਤਜਰਬੇ ਦੇ ਅੰਦਰ ਕੇਵਲ ਇੱਕ ਹੀ ਐਸੀ ਚੀਜ਼ ਆਈ ਹੈ ਜਿਹੜੀ ਆਦ ਜੁਗਾਦ ਤੋਂ ਸੱਚ ਚਲੀ ਆ ਰਹੀ ਹੈ, ਜਿਹੜੀ ਕਦੇ ਨਾਸ਼ ਨਹੀਂ ਹੁੰਦੀ, ਜਿਹੜੀ ਕਦੇ ਫਨਾ ਨਹੀਂ ਹੁੰਦੀ, ਉਹ ਪਰਮਾਤਮਾ ਹੈ। ਔਰ ਗੁਰੂ ਸਾਹਿਬ ਕਹਿੰਦੇ ਹਰ ਬਿਨ ਸਭ ਕੁਛ ਮੈਲਾ ਸੰਤੋ, ਉਹਦੇ ਬਗੈਰ ਸਭ ਦੁਨੀਆ ਮੈਲ ਹੈ, ਸਭ ਦੁਨੀਆ ਨੇ ਨਾਸ਼ ਹੋ ਜਾਣਾ ਹੈ, ਸਭ ਦੁਨੀਆ ਨੇ ਫਨਾ ਹੋ ਜਾਣਾ ਹੈ। ਇਸ ਵਾਸਤੇ ਅਸੀਂ ਉਸ ਮਾਲਕ ਨੂੰ ਮਿਲਣਾ ਚਾਹੁੰਦੇ ਹਾਂ। ਸਾਡੀ ਆਤਮਾ ਉਸ ਪਰਮਾਤਮਾ ਦੀ ਅੰਸ਼ ਹੈ, ਲੇਕਿਨ ਗੁਰ ਭਗਤੀ ਪਾਈਏ। ਜਦੋਂ ਵੀ ਉਸ ਮਾਲਕ ਨੂੰ ਮਿਲਾਂਗੇ, ਗੁਰਮੁਖਾਂ ਦੇ ਜ਼ਰੀਏ ਮਿਲਾਂਗੇ, ਸਾਧੂ ਸੰਤਾਂ ਮਹਾਤਮਾ ਦੇ ਜ਼ਰੀਏ ਮਿਲਾਂਗੇ। ਗੁਰੂ ਨਾਨਕ ਸਾਹਿਬ ਕਹਿੰਦੇ ਸਤਿਗੁਰ ਤੇ ਹਰ ਪਾਈਏ ਪਾਈ। ਭਰਾਵਾ ਜਿਤਨੀ ਮਰਜ਼ੀ ਕੋਸ਼ਿਸ਼ ਕਰ ਲੈ, ਜਦੋਂ ਤੂੰ ਮਾਲਕ ਨੂੰ ਮਿਲੇਗਾ, ਗੁਰਮੁਖਾਂ ਦੇ ਜ਼ਰੀਏ ਮਿਲੇਗਾ, ਸਾਧੂ ਸੰਤਾਂ ਮਹਾਤਮਾ ਨੂੰ ਮਿਲੇਗਾ, ਸਹਿਜੇ ਮਨ ਵਸਾ ਬਣਿਆ। ਗੁਰੂ ਸਾਹਿਬ ਕਹਿੰਦੇ ਜਦੋਂ ਤੁਸੀਂ ਗੁਰਮੁਖਾਂ ਦੀ ਸੰਗਤ ਵਿੱਚ ਜਾਂਦੇ ਹੋ, ਸਾਧੂ ਸੰਤਾਂ ਮਹਾਤਮਾ ਦੀ ਸੋਹਬਤ ਵਿੱਚ ਜਾਂਦੇ ਹੋ, ਆਪਣੇ ਆਪ ਹੀ ਉਹ ਪਰਮਾਤਮਾ ਤੁਹਾਡੇ ਮਨ ਵਿੱਚ ਆ ਕੇ ਵਸ ਜਾਂਦਾ ਹੈ। ਕਿਉਂਕਿ ਸਾਡਾ ਮਨ ਸੰਗਤ ਔਰ ਸੋਹਬਤ ਦਾ ਬੜੀ ਜਲਦੀ ਅਸਰ ਲੈਂਦਾ ਹੈ। ਇਸੇ ਵਾਸਤੇ ਪੰਜਵੀਂ ਪਾਤਸ਼ਾਹੀ ਨੇ ਕਿਹਾ ਸੀ, ਜਿਨ ਕੇ ਬੰਧਨ ਕਾਟੇ ਸਤਿਗੁਰ ਤਿਨ ਸਾਧ ਸੰਗਤ ਲਿਵ ਲਾਈ, ਪੰਚ ਜਨਾ ਮਿਲ ਮੰਗਲ ਗਾਇਆ ਹਰ ਨਾਨਕ ਭੇਦ ਨਾ ਪਾਈ। ਜਿਨ੍ਹਾਂ ਜੀਵਾਂ ਨੂੰ ਗੁਰਮੁਖਾਂ ਦੇ ਮਾਲਕ ਨਾਲ ਮਿਲਾਉਣਾ ਹੈ, ਸਭ ਤੋਂ ਪਹਿਲਾਂ ਆਪਣੇ ਸਤਸੰਗ ਵਿੱਚ ਖਿੱਚ ਕੇ ਲਿਆਉਂਦੇ ਹਨ, ਕਿ ਆਪਣੀ ਸੰਗਤ ਔਰ ਸੋਹਬਤ ਵਿੱਚ ਖਿੱਚ ਕੇ ਲਿਆਉਂਦੇ ਹਨ। ਉੱਥੇ ਆ ਕੇ ਪਤਾ ਲੱਗਦਾ ਹੈ ਆਤਮਾ ਔਰ ਪਰਮਾਤਮਾ ਦਾ ਰਿਸ਼ਤਾ ਕੀ ਹੈ, ਰਸਤੇ ਵਿੱਚ ਰੁਕਾਵਟ ਕੀ ਹੈ, ਦੁਨੀਆ ਨਾਲ ਸਾਡਾ ਕੀ ਲੈਣੇ ਦੇਣੇ ਦਾ ਸੰਬੰਧ ਹੈ, ਕੀ ਗਰਜ਼ਾਂ ਦਾ ਪਿਆਰ ਹੈ। ਹਰ ਚੀਜ਼ ਦੀ ਅਸਲੀਅਤ ਔਰ ਸੋਝੀ ਉੱਥੇ ਜਾ ਕੇ ਸਮਝ ਆਉਂਦੀ ਹੈ। ਔਰ ਫਿਰ ਜਦੋਂ ਸਾਨੂੰ ਸ਼ਬਦ ਔਰ ਨਾਮ ਦੀ ਕਮਾਈ ਕਰਨ ਦਾ ਤਰੀਕਾ ਦੱਸਦੇ ਹਨ, ਅਸੀਂ ਮਾਲਕ ਦੀ ਭਗਤੀ ਕਰਦੇ ਹਾਂ, ਸਾਡੇ ਔਰ ਪਰਮਾਤਮਾ ਦੇ ਅੰਦਰ ਕੋਈ ਵੀ ਭਿੰਨ ਔਰ ਭੇਦ ਨਹੀਂ ਰਹਿੰਦਾ। ਸੋ ਉਹਨਾਂ ਦੀ ਸੰਗਤ ਔਰ ਸੋਹਬਤ ਵਿੱਚ ਜਾ ਕੇ ਗੁਰੂ ਸਾਹਿਬ ਕਹਿੰਦੇ ਆਪਣੇ ਆਪ ਹੀ ਮਾਲਕ ਸਾਡੇ ਮਨ ਵਿੱਚ ਵਸ ਜਾਂਦਾ ਹੈ, ਕਿਉਂਕਿ ਉਹਨਾਂ ਦੇ ਸਤਸੰਗ ਵਿੱਚ ਬਗੈਰ ਮਾਲਕ ਤੋਂ ਹੋਰ ਕੋਈ ਗੱਲ ਹੀ ਨਹੀਂ ਹੁੰਦੀ। ਤੁਸੀਂ ਜਵਾਰੀਆਂ ਕੋਲ ਬੈਠੋ, ਜੂਆ ਖੇਡਣ ਦੀ ਆਦਤ ਪਵੇਗੀ, ਸ਼ਰਾਬੀਆਂ ਕੋਲ ਜਾਵੋ, ਸ਼ਰਾਬ ਪੀਣ ਦੀ ਆਦਤ ਪੈਦਾ ਹੋਵੇਗੀ। ਮਾਲਕ ਦੇ ਭਗਤਾਂ ਔਰ ਪਿਆਰਿਆਂ ਦੀ ਸੋਹਬਤ ਕਰਦੇ ਹਾਂ, ਉਹਨਾਂ ਨੂੰ ਦੇਖ ਕੇ ਆਪਣੇ ਆਪ ਹੀ ਸਾਡੇ ਅੰਦਰ ਮਾਲਕ ਦੇ ਭਗਤੀ ਦਾ ਸ਼ੌਕ ਔਰ ਪਿਆਰ ਪੈਦਾ ਹੋ ਜਾਵੇਗਾ। ਇਸੇ ਵਾਸਤੇ ਗੁਰੂ ਸਾਹਿਬ ਨੇ ਸਾਡੇ ਵੱਲੋਂ ਮਾਲਕ ਨੂੰ ਪ੍ਰਾਰਥਨਾ ਕੀਤੀ ਸੀ, ਗੋਬਿੰਦ ਜੀਓ ਸਤ ਸੰਗਤ ਮੇਲ ਹਰ ਧਿਆਈਏ। ਐ ਪਰਮਾਤਮਾ ਆਪਣੇ ਭਗਤਾਂ ਔਰ ਪਿਆਰਿਆਂ ਦੀ ਸੰਗਤ ਦੇ, ਸੋਹਬਤ ਦੇ, ਸਤਸੰਗ ਦੇ, ਤਾਂ ਕਿ ਤੇਰਾ ਪਤਾ ਲੱਗੇ, ਤੇਰੀ ਭਗਤੀ ਦੀ ਤਰਫ ਸਾਡਾ ਖਿਆਲ ਜਾਵੇ। ਸੋ ਮਹਾਤਮਾ ਸਤਸੰਗ ਦੇ ਜ਼ਰੀਏ ਹੀ ਕਰਮ ਕਾਂਡ ਚੋਂ, ਵਹਿਮਾਂ ਭਰਮਾਂ ਸੰਕਲਪਾਂ ਚੋਂ, ਬਾਹਰ ਮੁਖੀ ਸਾਧਨਾ ਚੋਂ ਸਾਡੇ ਖਿਆਲ ਨੂੰ ਕੱਢਦੇ ਹਨ ਔਰ ਸਾਡੇ ਅੰਦਰ ਸ਼ਬਦ ਔਰ ਨਾਮ ਦੀ ਕਮਾਈ ਕਰਨ ਦਾ ਸ਼ੌਕ ਔਰ ਪਿਆਰ ਪੈਦਾ ਕਰਦੇ ਹਨ। ਹਰ ਸੱਚਾ ਗੁਰ ਭਗਤੀ ਪਾਈਐ ਸਹਜੇ ਮਨ ਵਸਾਵਣਿਆ। ਸਤਿਗੁਰ ਸੇਵੇ ਤਾਂ ਸਭ ਕਿਛ ਪਾਏ, ਯਹੀ ਮਨਸਾ ਕਰ ਲਾਗੈ
तेह फल पाए। ਅੱਗੇ सतगुर दाता सपना बथु का पूरे भाग मिलावणिया। ਸਤਿਗੁਰ ਸੇਵੇ ਸਭ ਕੁਝ ਪਾਏ। ਸਭ ਕੁਝ ਦਾ ਮਤਲਬ ਜਿਸਨੇ ਸਭ ਕੁਝ ਪੈਦਾ ਕੀਤਾ ਹੈ, ਪਰਮਾਤਮਾ ਦੀ ਤਰਫ ਇਸ਼ਾਰਾ ਹੈ। ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲ ਕੇ ਜਿਸਨੇ ਸਾਰੀ ਦੁਨੀਆ ਦੀ ਰਚਨਾ ਪੈਦਾ ਕੀਤੀ, ਅਸੀਂ ਉਸ ਪਰਮਾਤਮਾ ਨੂੰ ਪਾ ਲੈਂਦੇ ਹਾਂ। ਅਸੀਂ ਦਾਤੇ ਨੂੰ ਤਾਂ ਢੂੰਡਣ ਦੀ ਕੋਸ਼ਿਸ਼ ਨਹੀਂ ਕਰਦੇ, ਦਾਤਾ ਮਗਰ ਦਿਨ ਰਾਤ ਭਟਕਦੇ ਔਰ ਤੜਫਦੇ ਫਿਰਦੇ ਹਾਂ। ਦਾਤੇ ਕੋਲੋਂ ਦਾਤਾ ਮੰਗਣ ਲੱਗੇ ਹੋਏ ਹਾਂ, ਦਾਤੇ ਕੋਲੋਂ ਦਾਤੇ ਨੂੰ ਨਹੀਂ ਮੰਗਦੇ। ਗੁਰੂ ਨਾਨਕ ਸਾਹਿਬ ਕਹਿੰਦੇ ਸਾਡੇ ਸਤਿਗੁਰਾਂ ਦਾ ਭੰਡਾਰ ਵੀ ਭਰਿਆ ਹੋਇਆ ਹੈ। ਸਤਿਗੁਰ ਦੁਨੀਆ ਵਿੱਚ ਦਾਤੇ ਬਣ ਕੇ ਆਉਂਦੇ ਹਨ। ਇਸੇ ਵਾਸਤੇ ਮਹਾਤਮਾ ਗੁਰ ਪ੍ਰਸਾਦ ਕਹਿੰਦੇ ਹਨ, ਨਾਮ ਦਾਨ ਕਹਿੰਦੇ ਹਨ, ਸਤਿਗੁਰ ਦਾਤਾ ਕਹਿੰਦੇ ਹਨ। ਕਿਉਂਕਿ ਦਾਤਾ ਕਦੇ ਮੰਗਦਾ ਨਹੀਂ ਹੋ ਸਕਦਾ, ਦਾਤਾ ਤਾਂ ਖੁਸ਼ੀ ਨਾਲ ਦਾਨ ਹੀ ਹਮੇਸ਼ਾ ਦਿੰਦਾ ਹੈ। ਔਰ ਕਹਿੰਦੇ ਉਹਨਾਂ ਦਾ ਭੰਡਾਰ ਵੀ ਭਰਿਆ ਹੋਇਆ ਹੈ, ਉਹਨਾਂ ਨੂੰ ਮਾਲਕ ਵੱਲੋਂ ਦੇਣ ਦਾ ਵੀ ਹੁਕਮ ਹੈ। ਲੇਕਿਨ ਐਸੇ ਗੁਰਮੁਖ ਕਦੋਂ ਮਿਲਦੇ ਹਨ? ਭਾਗਾਂ ਨਾਲ ਮਿਲਦੇ ਹਨ, ਜਦੋਂ ਤੁਰ ਮਸਤਕ ਵਿੱਚ ਪਰਮਾਤਮਾ ਲਿਖ ਦਿੰਦਾ ਹੈ। ਜਿਤਨਾ ਚਿਰ ਮਾਲਕ ਸਾਡੇ ਤੇ ਦਇਆ ਨਾ ਕਰੇ, ਮਿਹਰ ਬਖਸ਼ਿਸ਼ ਨਾ ਕਰੇ, ਸਾਡਾ ਖਿਆਲ ਹੀ ਮਾਲਕ ਦੀ ਭਗਤੀ ਤਰਫ ਨਹੀਂ ਜਾ ਸਕਦਾ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਆਪਨ ਲੀਏ ਜੇ ਮਿਲੇ ਵਿਛੜ ਕਿਉ ਵਨ। ਐ ਪਰਮਾਤਮਾ, ਅਗਰ ਜੀਵ ਦੇ ਹੀ ਇਖਤਿਆਰ ਹੋਵੇ ਕਿ ਤੈਨੂੰ ਮਿਲ ਜਾਵੇ, ਕਿਸ ਦਾ ਦਿਲ ਕਰਦਾ ਹੈ ਤੇਰੇ ਕੋਲੋਂ ਵਿਛੜ ਕੇ ਇੱਥੇ ਰੋਂਦਾ ਫਿਰੇ। ਅਸੀਂ ਇਸੇ ਵਾਸਤੇ ਮਜਬੂਰ ਹਾਂ, ਲਾਚਾਰ ਹਾਂ ਕਿ ਸਾਡੇ ਹੱਥ ਵਿੱਚ ਹੀ ਕੁਛ ਨਹੀਂ ਹੈ, ਸਭ ਕੁਝ ਤੇਰੇ ਹੱਥ ਵਿੱਚ ਹੈ। ਆਪੇ ਕਰਤਾ ਕਰੇ ਕਰਾਏ, ਆਪੇ ਸ਼ਬਦ ਗੁਰ ਮਨ ਵਸਾਏ। ਜੋ ਕੁਛ ਕਰਦਾ ਹੈ ਉਹ ਖੁਦ ਕਰਦਾ ਹੈ। ਜਿਸ ਜੀਵ ਨੂੰ ਕੱਢਣਾ ਚਾਹੁੰਦਾ ਹੈ, ਗੁਰਮੁਖਾਂ ਦੇ ਜ਼ਰੀਏ ਉਹਦੇ ਖਿਆਲ ਨੂੰ ਸ਼ਬਦ ਦੇ ਨਾਲ ਜੋੜ ਕੇ ਆਪਣੇ ਨਾਲ ਮਿਲਾ ਲੈਂਦਾ ਹੈ। ਇਸ ਵਾਸਤੇ ਕਹਿੰਦੇ ਸਤਿਗੁਰ ਦਾਤਾ ਸਭਨਾ ਵਥੂ ਕਾ। ਉਹ ਦਾਤੇ ਬਣ ਕੇ ਵੀ ਆਉਂਦੇ ਹਨ, ਭੰਡਾਰ ਵੀ ਉਹਨਾਂ ਦਾ ਭਰਿਆ ਹੋਇਆ ਹੈ। ਜਦੋਂ ਅਸੀਂ ਉਹਨਾਂ ਦੇ ਸੇਵਾ 'ਚ, ਉਹਨਾਂ ਦੇ ਉਪਦੇਸ਼ ਉੱਤੇ ਚੱਲਦੇ ਹਾਂ, ਉਹ ਆਪਣੇ ਭੰਡਾਰ 'ਚੋਂ ਸਾਨੂੰ ਸਭ ਕੁਝ ਹੀ ਦੇ ਦਿੰਦੇ ਹਨ। ਇੱਥੋਂ ਤੱਕ ਕਿ ਸਾਨੂੰ ਆਪਣੇ ਨਾਲ ਹੀ ਮਿਲਾ ਲੈਂਦੇ ਹਨ। ਲੇਕਿਨ ਐਸੇ ਗੁਰੂ ਕਦੋਂ ਮਿਲਦੇ ਹਨ? ਜਦੋਂ ਤੁਰ ਮਸਤਕ ਦੇ ਅੰਦਰ ਪਰਮਾਤਮਾ ਲਿਖ ਦਿੰਦਾ ਹੈ, ਦਇਆ ਮਿਹਰ ਬਖਸ਼ਿਸ਼ ਕਰਕੇ ਸਾਡਾ ਨਾਲ ਮਿਲਾਪ ਕਰਾ ਦਿੰਦਾ ਹੈ। ਗੁਰੂ ਸਾਹਿਬ ਕਹਿੰਦੇ ਜਿਸ ਨੂੰ ਦੇ ਸੋਈ ਜਨ ਪਾਏ, ਹੋਰ ਕੋਈ ਕਿਆ ਕਰੇ ਚਤਰਾਈ। ਜਿਹਨੂੰ ਉਹ ਆਪਣੀ ਭਗਤੀ ਦਿੰਦਾ ਹੈ, ਆਪਣਾ ਪਿਆਰ ਦਿੰਦਾ ਹੈ, ਉਹ ਹੀ ਪਰਮਾਤਮਾ ਨੂੰ ਪਾ ਸਕਦਾ ਹੈ। ਕਿਸੇ ਦੀ ਚਤਰਾਈ, ਕਿਸੇ ਦੀ ਬੁੱਧੀ, ਕਿਸੇ ਦੀ ਅਕਲ ਇੱਥੇ ਕੰਮ ਨਹੀਂ ਆਉਂਦੀ। ਜੀਵਨ ਮਰਨਾ ਸਭ ਤੁਧੇ ਤਾਈ, ਜਿਸ ਬਖਸ਼ੇ ਤਿਸ ਦੇ ਵਡਿਆਈ। ਐ ਪਰਮਾਤਮਾ, ਹਰ ਇੱਕ ਦਾ ਮਰਨਾ ਜੰਮਣਾ ਤੇਰੇ ਹੱਥ ਵਿੱਚ ਹੈ। ਜਿਹਨੂੰ ਤੂੰ ਚਾਹੁੰਦਾ ਹੈ ਆਪਣੇ ਮਿਲਣ ਦੀ ਵਡਿਆਈ ਦੇ ਦਿੰਦਾ ਹੈ, ਜਿਹਨੂੰ ਤੂੰ ਨਹੀਂ ਚਾਹੁੰਦਾ ਇੱਥੇ ਹੀ ਭਰਮਾਂ ਵਿੱਚ ਫਸ ਕੇ ਵਿਚਾਰਾ ਭੁੱਲਿਆ ਫਿਰਦਾ ਹੈ। ਇਸ ਵਾਸਤੇ ਕਹਿੰਦੇ ਜੋ ਕੁਝ ਮਿਲਣਾ ਹੈ ਮਾਲਿਕ ਦੀ ਦਇਆ ਮਿਹਰ ਬਖਸ਼ਿਸ਼ ਨਾਲ ਹੀ ਮਿਲਣਾ ਹੈ। ਸਤਿਗੁਰ ਦਾਤਾ ਸਭਨਾ ਵਥੂ ਕਾ ਪੂਰੇ ਭਾਗ ਮਿਲਾਵਣਿਆ। ਇਹੋ ਮਨ ਮੈਲਾ ਇੱਕ ਨਾ ਧਿਆਏ, ਅੰਤਰ ਮੈਲ ਲਗੀ ਬਹੁ ਦੂਜੇ ਪਾਏ। ਹੁਣ ਆਪ ਸਮਝਾਉਂਦੇ ਹਨ ਸਾਡਾ ਮਨ ਬਹੁਤ ਗੰਦਾ ਹੈ, ਬਹੁਤ ਮੈਲਾ ਹੈ। ਕਿਸ ਵਾਸਤੇ ਮੈਲਾ ਹੈ? ਇੱਕ ਨਾ ਧਿਆ, ਇੱਕੋ ਪਰਮਾਤਮਾ ਦੀ ਭਗਤੀ ਨਹੀਂ ਕਰਦਾ, ਅਨੇਕ ਦੀ ਭਗਤੀ ਵਿੱਚ ਲੱਗਾ ਹੋਇਆ ਹੈ। ਜੋ ਕੁਛ ਅੱਖਾਂ ਨਾਲ ਦੇਖਦੇ ਹਾਂ ਇਹ ਦੂਜਾ ਹੈ। ਪੁੱਤਰ ਧੀਆਂ, ਰਿਸ਼ਤੇਦਾਰ, ਯਾਰ ਦੋਸਤ, ਭੈਣ ਭਾਈ, ਕੌਮ, ਮਜ਼ਹਬ, ਮੁਲਕ, ਜਾਇਦਾਦ ਵਗੈਰਾ ਜੋ ਕੁਛ ਵੀ ਹੈ ਦੂਜਾ ਹੈ। ਇਹ ਦੂਜੇ ਦੇ ਪਿਆਰ ਵਿੱਚ ਫਸਿਆ ਹੋਇਆ ਹੈ। ਇਸ ਵਾਸਤੇ ਇਹ ਮੈਲਾਂ ਇਕੱਠੀਆਂ ਕਰਦਾ ਜਾ ਰਿਹਾ ਹੈ। ਜਿਤਨਾ ਚਿਰ ਇੱਕ ਨੂੰ ਨਹੀਂ ਧਿਆਉਂਦਾ ਇਹ ਨਿਰਮਲ ਨਹੀਂ ਹੋ ਸਕਦਾ, ਪਿਓਰ ਨਹੀਂ ਹੋ ਸਕਦਾ, ਪਵਿੱਤਰ ਨਹੀਂ ਹੋ ਸਕਦਾ। ਜਦੋਂ ਅਸੀਂ ਮਹਿਸੂਸ ਕਰਦੇ ਹਾਂ ਸਾਡਾ ਮਨ ਅਤੀ ਗੰਦਾ ਹੋ ਚੁੱਕਾ ਹੈ, ਅਤੀ ਮੈਲਾ ਹੋ ਚੁੱਕਾ ਹੈ, ਸਾਨੂੰ ਇਹਨੂੰ ਨਿਰਮਲ ਕਰਨਾ ਚਾਹੀਦਾ ਹੈ, ਪਿਓਰ ਔਰ ਪਵਿੱਤਰ ਕਰਨਾ ਚਾਹੀਦਾ ਹੈ। ਕਿਉਂਕਿ ਇਸ ਦੇ ਨਿਰਮਲ ਕੀਤੇ ਬਗੈਰ ਸਾਡੀ ਆਤਮਾ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਨਹੀਂ ਬਣ ਸਕਦੀ, ਵਾਪਸ ਜਾ ਕੇ ਮਾਲਕ ਨੂੰ ਨਹੀਂ ਮਿਲ ਸਕਦੀ। ਫਿਰ ਅਸੀਂ ਕੀ ਕਰਦੇ ਹਾਂ? ਗੁਰੂ ਸਾਹਿਬ ਅੱਗੇ ਇਸ਼ਾਰਾ ਕਰਦੇ ਹਾਂ, ਇਹ ਮਨ ਮੈਲਾ ਇੱਕ ਨਾ ਧਿਆਏ, ਅੰਤਰ
ਮੈਲ ਲਾਗੀ ਬਹੁ ਦੂਜੇ ਪਾਏ ਤਟ ਤੀਰਥ ਦਸੰਤਰ ਭਵੇਂ ਅਹੰਕਾਰੀ ਹੋਰ ਵਧੇਰੇ ਹਮੈ ਮਲ ਲਵਣਿਆ। ਜਦੋਂ ਮਹਿਸੂਸ ਕਰਦੇ ਹਾਂ ਕਿ ਪੁੱਤਰਾਂ ਧੀਆਂ ਦੇ ਪਿਆਰ ਵਿੱਚ ਫਸ ਕੇ, ਕੌਮਾਂ ਮਸਬਾਂ ਮੁਲਕਾਂ ਦੇ ਝਗੜਿਆਂ ਵਿੱਚ ਫਸ ਕੇ, ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਵਿੱਚ ਫਸ ਕੇ, ਧਨ ਦੌਲਤ ਦੇ ਮੋਹ ਵਿੱਚ ਫਸ ਕੇ ਸਾਡਾ ਮਨ ਅਤੀ ਗੰਦਾ ਔਰ ਮੈਲਾ ਹੋ ਚੁੱਕਾ ਹੈ, ਫਿਰ ਅਸੀਂ ਇਸ ਨੂੰ ਨਿਰਮਲ ਪਿਓਰ ਪਵਿੱਤਰ ਕਰਨ ਵਾਸਤੇ ਕੀ ਕਰਦੇ ਹਾਂ? ਤੀਰਥ ਯਾਤਰਾ 'ਤੇ ਤੁਰ ਪੈਂਦੇ ਹਾਂ, ਹਵਨ ਵਗੈਰਾ ਕਰਨੇ ਸ਼ੁਰੂ ਕਰ ਦਿੰਦੇ ਹਾਂ, ਸਰੋਵਰਾਂ ਵਿੱਚ ਇਸ਼ਨਾਨ ਕਰਨੇ ਸ਼ੁਰੂ ਕਰ ਦਿੰਦੇ ਹਾਂ, ਜਪ ਤਪ ਪੂਜਾ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ, ਪੁੰਨ ਦਾਨ ਕਰਨਾ ਸ਼ੁਰੂ ਕਰ ਦਿੰਦੇ ਹਾਂ, ਗ੍ਰੰਥਾਂ ਪੋਥੀਆਂ ਵੇਦਾਂ ਸ਼ਾਸਤਰਾਂ ਨੂੰ ਪੜ੍ਹਨਾ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਹਾਂ, ਜੰਗਲਾਂ ਪਹਾੜਾਂ ਵਿੱਚ ਜਾ ਕੇ ਛੁਪ ਕੇ ਬੈਠ ਜਾਂਦੇ ਹਾਂ, ਕੰਨ ਪੜਵਾ ਲੈਂਦੇ ਹਾਂ, ਜਟਾ ਰੱਖ ਲੈਂਦੇ ਹਾਂ, ਜਿਸਮ 'ਤੇ ਪਬੂਤ ਲਗਾਉਣੀ ਸ਼ੁਰੂ ਕਰ ਦਿੰਦੇ ਹਾਂ, ਅਸੀਂ ਬਾਹਰ ਮੁਖੀ ਹੋ ਜਾਂਦੇ ਹਾਂ, ਕਰਮ ਕਾਂਡ ਵਿੱਚ ਫਸ ਜਾਂਦੇ ਹਾਂ। ਇਸ ਦਾ ਗੁਰੂ ਸਾਹਿਬ ਕਹਿੰਦੇ ਇਸ ਦੇ ਨਾਲ ਸਾਡੇ ਮਨ ਵਿੱਚ ਹੋਰ ਹਉਮੈ ਆ ਜਾਂਦੀ ਹੈ, ਹੋਰ ਈਗੋ ਆ ਜਾਂਦੀ ਹੈ। ਅਸੀਂ ਕਿਹੜੇ ਕਿਹੜੇ ਤੀਰਥ 'ਤੇ ਨਹੀਂ ਗਏ, ਕਿਤਨੇ ਕਿਤਨੇ ਜਪ ਕਰਾਏ ਹਨ, ਕਿਤਨੇ ਕਿਤਨੇ ਤਪ ਕਰਾਏ ਹਨ, ਕਿਤਨੇ ਕਿਤਨੇ ਭੋਗ ਪਵਾਏ ਹਨ, ਅਸੀਂ ਕੀ ਕੁਛ ਪੁੰਨਦਾਨ ਨਹੀਂ ਕੀਤਾ। ਇਹਨੂੰ ਨਿਰਮਲ ਕਰਨ ਦਾ, ਪਿਓਰ ਕਰਨ ਦਾ ਇੱਕੋ ਹੀ ਤਰੀਕਾ ਹੈ, ਅੱਗੇ ਇਸ਼ਾਰਾ ਕਰਦੇ ਹਨ। ਤਟ ਤੀਰਥ ਦਸੰਤਰ ਭਵੇਂ ਅਹੰਕਾਰੀ ਹੋਰ ਵਧੇਰੇ ਹਉਮੈ ਮਲ ਲਵਣਿਆ। ਸਤਿਗੁਰ ਸੇਵੇ ਤਾਂ ਮਲ ਜਾਏ ਜੀਵਤ ਮਰੈ ਹਰ ਸਿਉ ਚਿਤ ਲਾਏ। ਇਹ ਤਾਂ ਇੱਕੋ ਰਸਤੇ 'ਤੇ ਚੱਲ ਕੇ ਨਿਰਮਲ ਪਿਓਰ ਔਰ ਪਵਿੱਤਰ ਹੋ ਸਕਦਾ ਹੈ। ਸਤਿਗੁਰ ਸੇਵੇ ਤਾਂ ਮਲ ਜਾਏ। ਜਿਤਨਾ ਚਿਰ ਸਤਿਗੁਰਾਂ ਦੀ ਸੇਵਾ ਨਹੀਂ ਕਰਦਾ ਇਹ ਮਨ ਨਿਰਮਲ ਨਹੀਂ ਹੋ ਸਕਦਾ, ਪਿਓਰ ਨਹੀਂ ਹੋ ਸਕਦਾ, ਪਵਿੱਤਰ ਨਹੀਂ ਹੋ ਸਕਦਾ। ਗੁਰੂ ਸਾਹਿਬ ਕਹਿੰਦੇ ਸਤਿਗੁਰ ਨਾ ਸੇਵੇ ਮੂਰਖ ਅੰਧ ਗਵਾਰਾ, ਫਿਰ ਕਿੱਥੋਂ ਪਾਵਣ ਮੋਖ ਦੁਆਰਾ। ਸਤਿਗੁਰਾਂ ਦੀ ਤਾਂ ਅਸੀਂ ਸੇਵਾ ਨਹੀਂ ਕਰਦੇ, ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਨਹੀਂ ਚੱਲਦੇ। ਅਸੀਂ ਮੂਰਖ ਹਾਂ, ਅੰਧੇ ਹਾਂ, ਗਵਾਰ ਹਾਂ। ਅਸੀਂ ਮੁਕਤੀ ਦੇ ਦਰਵਾਜ਼ੇ 'ਤੇ ਕਿਸ ਤਰ੍ਹਾਂ ਪਹੁੰਚ ਸਕਦੇ ਹਾਂ? ਮਰਨ ਜੰਮਣ ਦੇ ਦੁੱਖਾਂ ਤੋਂ ਕਿਸ ਤਰ੍ਹਾਂ ਛੁਟਕਾਰਾ ਹਾਸਲ ਕਰ ਸਕਦੇ ਹਾਂ? ਸੋ ਸਤਿਗੁਰਾਂ ਦੀ ਸੇਵਾ ਦੇ ਜ਼ਰੀਏ ਹੀ ਮਨ ਦੀਆਂ ਮੈਲਾਂ ਦੂਰ ਹੋਣੀਆਂ ਹਨ। ਹੁਣ ਸਤਿਗੁਰਾਂ ਦੀ ਕੀ ਸੇਵਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਜੀਵਤ ਮਰੇ ਹਰ ਸਿਉ ਚਿਤ ਲਾਏ। ਸਤਿਗੁਰਾਂ ਦੀ ਇਹ ਸੇਵਾ ਹੈ ਕਿ ਜੀਂਦੇ ਜੀ ਮਰੋ ਔਰ ਉਸ ਸ਼ਬਦ ਨੂੰ ਪਕੜ ਕੇ ਮਾਲਕ ਨਾਲ ਪਿਆਰ ਪਾਓ। ਜੀਂਦੇ ਜੀ ਮਰਨ ਦਾ ਮਤਲਬ ਕਿ ਨਵਾਂ ਦੁਆਰਿਆਂ 'ਚੋਂ ਖਿਆਲ ਕੱਢ ਕੇ ਅੱਖਾਂ ਪਿੱਛੇ ਇਕੱਠਾ ਕਰਕੇ ਸ਼ਬਦ ਨੂੰ ਪਕੜੋ। ਇਹ ਜੀਂਦੇ ਜੀ ਮਰਨਾ ਹੈ। ਇਹਨੂੰ ਆਮ ਗੁਰੂ ਘਰ ਨੇ, ਸੰਤਾਂ ਮਹਾਤਮਾ ਨੇ ਜੀਵਤ ਮਰਨਾ ਕਿਹਾ ਹੈ ਕਿ ਜਦੋਂ ਵੀ ਕਿਸੇ ਨੂੰ ਮੌਤ ਆਉਂਦੀ ਹੈ ਪਹਿਲਾਂ ਉਹਦੇ ਪੈਰ ਠੰਡੇ ਹੋ ਜਾਂਦੇ ਹਨ, ਧੜ ਠੰਡਾ ਹੋ ਜਾਂਦਾ ਹੈ, ਸਰੀਰ ਠੰਡਾ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹਦੇ ਅੰਦਰ ਆਤਮਾ ਵੀ ਹੁੰਦੀ ਹੈ, ਕਈ ਦਫਾ ਉਹਨੂੰ ਹੋਸ਼ ਵੀ ਹੁੰਦੀ ਹੈ। ਜਦੋਂ ਉਸ ਦੀ ਆਤਮਾ ਸਿਮਟ ਕੇ ਅੱਖਾਂ ਤੀਕਰ ਆ ਜਾਂਦੀ ਹੈ, ਸਰੀਰ ਨੂੰ ਛੱਡ ਕੇ ਇੱਕ ਤਰਫ ਹੋ ਜਾਂਦੀ ਹੈ, ਅਸੀਂ ਕਹਿੰਦੇ ਉਹ ਮਰ ਗਿਆ। ਸੋ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ ਤੁਸੀਂ ਜੀਂਦੇ ਜੀ ਮਰੋ। ਜੀਂਦੇ ਜੀ ਸਿਮਰਨ ਔਰ ਧਿਆਨ ਦੇ ਜ਼ਰੀਏ ਖਿਆਲ ਨੂੰ ਸਮੇਟ ਕੇ ਅੱਖਾਂ ਪਿੱਛੇ ਇਕੱਠਾ ਕਰੋ। ਤੁਹਾਡਾ ਫਿਰ ਮਿਕਨਾਤੀਸ ਦੀ ਤਰ੍ਹਾਂ ਖੁਦ ਬਹੁਤ ਖਿਆਲ ਸ਼ਬਦ ਦੇ ਨਾਲ ਜੁੜ ਜਾਵੇਗਾ। ਜਦੋਂ ਜੀਂਦੇ ਜੀ ਮਰ ਕੇ ਸ਼ਬਦ ਨੂੰ ਪਕੜ ਲਵੋਗੇ ਤੁਹਾਡੀਆਂ ਮਨ ਦੀਆਂ ਮੈਲਾਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਤੁਹਾਡਾ ਰਚਨਾ 'ਚੋਂ ਮੋਹ ਔਰ ਪਿਆਰ ਨਿਕਲਣਾ ਸ਼ੁਰੂ ਹੋ ਜਾਵੇਗਾ। ਤੁਹਾਡਾ ਮਨ ਨਿਰਮਲ ਪਿਓਰ ਔਰ ਪਵਿੱਤਰ ਹੋਣਾ ਸ਼ੁਰੂ ਹੋ ਜਾਵੇਗਾ। ਕਿਤਨਾ ਵੀ ਛੁਰੀ ਤੇ ਜ਼ੰਗ ਕਿਉਂ ਨਾ ਚੜਿਆ ਹੋਵੇ, ਤੁਸੀਂ ਆਹਿਸਤਾ ਆਹਿਸਤਾ ਸਾਣ ਤੇ ਰਗੜਨਾ ਤਾਂ ਸ਼ੁਰੂ ਕਰ ਦੇਵੋ। ਸਭ ਜ਼ੰਗ ਉਤਰ ਕੇ ਛੁਰੀ ਸਾਫ ਸੁਥਰੀ ਹੋ ਕੇ ਨਿਕਲ ਆਉਂਦੀ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਸ਼ਬਦ ਮਰੇ ਮਨ ਨਿਰਮਲ ਸੰਤੋ, ਇਹ ਪੂਜਾ ਥਾਏ ਪਾਈ। ਸ਼ਬਦ ਦੇ ਅੰਦਰ ਜਦੋਂ ਮਰ ਜਾਂਦੇ ਹਾਂ, ਜਜ਼ਬ ਹੋ ਜਾਂਦੇ ਹਾਂ, ਲਵਲੀਨ ਹੋ ਜਾਂਦੇ ਹਾਂ, ਤਾਂ ਸਾਡਾ ਮਨ ਨਿਰਮਲ ਹੁੰਦਾ ਹੈ, ਪਿਓਰ ਹੁੰਦਾ ਹੈ, ਪਵਿੱਤਰ ਹੁੰਦਾ ਹੈ। ਸੋ ਜਿਤਨਾ ਚਿਰ ਜਿੰਦੇ ਜੀ ਨਹੀਂ ਮਰਦੇ, ਸ਼ਬਦ ਦੇ ਅੰਦਰ ਜਜ਼ਬ ਲਵਲੀਨ ਹੋਣ ਦਾ ਕਿਸੇ ਦਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਸੋ ਜੀਂਦੇ ਜੀ ਮਰਨਾ ਹੀ ਸਤਿਗੁਰਾਂ ਦੀ ਸੇਵਾ ਹੈ। ਸਿਰਫ ਇਹੋ ਇੱਕ ਤਰੀਕਾ ਹੈ ਮਨ ਨੂੰ ਨਿਰਮਲ ਕਰਨ ਦਾ, ਪਿਓਰ ਕਰਨ ਦਾ, ਪਵਿੱਤਰ ਕਰਨ ਦਾ। ਸਤਿਗੁਰ ਸੇਵੇ ਤਾਂ ਮਲ ਜਾਏ, ਜੀਵਤ ਮਰੈ
ਹਰ ਸਿਉ ਚਿਤ ਲਾਏ। ਹਰ ਨਿਰਮਲ ਸੱਚ ਮੈਲ ਨ ਲਾਗੈ, ਸੱਚ ਲਾਗੈ ਮੈਲ ਗਵਾਵਣਿਆ। ਕਹਿੰਦੇ ਮਾਲਿਕ ਨਿਰਮਲ ਹੈ ਕਿਉਂਕਿ ਉਹ ਸੱਚ ਹੈ, ਕਦੇ ਨਾਸ਼ ਨਹੀਂ ਹੁੰਦਾ, ਕਦੇ ਫਨਾ ਨਹੀਂ ਹੁੰਦਾ। ਔਰ ਜਦੋਂ ਅਸੀਂ ਉਸਦੀ ਭਗਤੀ ਔਰ ਪਿਆਰ ਵਿੱਚ ਲੱਗ ਜਾਂਦੇ ਹਾਂ, ਮਨ ਵੀ ਨਿਰਮਲ ਹੋ ਜਾਂਦਾ ਹੈ, ਅਸੀਂ ਵੀ ਨਿਰਮਲ ਹੋ ਜਾਂਦੇ ਹਾਂ, ਪਿਓਰ ਹੋ ਜਾਂਦੇ ਹਾਂ, ਪਵਿੱਤਰ ਹੋ ਜਾਂਦੇ ਹਾਂ। ਸਾਡਾ ਵੀ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇਚਲ ਏਕ ਆਪ ਅਬਨਾਸ਼ੀ, ਸੋ ਨੇਚਲ ਜੋ ਤਿਸੇ ਤੇ ਆਏਂਦਾ। ਉਹ ਨੇਚਲ ਹੈ, ਉਹ ਕਦੇ ਮਰਨ ਜੰਮਣ ਦੇ ਦੁੱਖਾਂ ਵਿੱਚ ਨਹੀਂ ਆਉਂਦਾ। ਜਿਹੜੇ ਉਹਨੂੰ ਧਿਆਉਂਦੇ ਹਨ, ਉਹਦੀ ਭਗਤੀ ਕਰਦੇ ਹਨ, ਉਹਦੇ ਨਾਲ ਪਿਆਰ ਕਰਦੇ ਹਨ, ਉਹ ਵੀ ਨੇਚਲ ਹੋ ਜਾਂਦੇ ਹਨ। ਉਹਨਾਂ ਦਾ ਵੀ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਹਰ ਨਿਰਮਲ ਸੱਚ ਮੈਲ ਨ ਲਾਗੈ, ਸੱਚ ਲਾਗੈ ਮੈਲ ਗਵਾਵਣਿਆ। ਬਾਜ ਗੁਰੂ ਹੈ ਅੰਧ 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 ਗੁਬਾਰਾ, ਅਗਿਆਨੀ ਅੰਧਾ ਅੰਧ ਅੰਧਾਰਾ। ਬਿਸ਼ਟਾ ਕੇ ਕੀੜੇ ਬਿਸ਼ਟਾ ਕਮਾਵੇ ਹੈ, ਫਿਰ ਬਿਸ਼ਟਾ ਮਾਹੇ ਬਚਾਵਣਿਆ। ਕਹਿੰਦੇ ਮੌਤ ਤੋਂ ਬਾਅਦ ਇਕੱਲੇ ਜਾਣਾ ਪੈਂਦਾ ਹੈ। ਅਸੀਂ ਖੁਦ ਅੰਧੇ ਹਾਂ, ਅੰਧੇਰੇ ਅੰਦਰ ਫਸੇ ਹੋਏ ਹਾਂ, ਕੱਢਣ ਵਾਲਾ ਮਿਲਦਾ ਨਹੀਂ। ਸਿਰ 'ਤੇ ਪਾਪਾਂ ਦਾ ਬੋਝ ਚੁੱਕਿਆ ਹੋਇਆ ਹੈ, ਉਸੇ ਅੰਧੇਰੇ ਦੇ ਅੰਦਰ ਭਟਕਦੇ ਔਰ ਤੜਫਦੇ ਫਿਰਦੇ ਹਾਂ। ਗੁਰੂ ਸਾਹਿਬ ਕਹਿੰਦੇ ਬੜੀ ਸੁੰਦਰ ਮਿਸਾਲ ਦਿੰਦੇ ਹਨ, ਅਸੀਂ ਦੁਨੀਆ ਦੇ ਜੀਵ ਗੰਦਗੀ ਦੇ ਕੀੜੇ ਹਾਂ। ਗੰਦਗੀ ਵਿੱਚ ਹੀ ਪੈਦਾ ਹੁੰਦੇ ਹਾਂ, ਗੰਦਗੀ ਖਾਂਦੇ ਹਾਂ, ਗੰਦਗੀ ਵਿੱਚ ਰਹਿੰਦੇ ਹਾਂ, ਗੰਦਗੀ ਨਾਲ ਪਿਆਰ ਕਰਦੇ ਹਾਂ, ਗੰਦਗੀ ਹੀ ਇਕੱਠੀ ਕਰਦੇ ਰਹਿੰਦੇ ਹਾਂ ਔਰ ਗੰਦਗੀ ਵਿੱਚ ਹੀ ਮਰ ਜਾਂਦੇ ਹਾਂ। ਫਿਰ ਇਸੇ ਗੰਦਗੀ ਵਿੱਚ ਆ ਕੇ ਜਨਮ ਲੈ ਲੈਂਦੇ ਹਾਂ। ਸਾਰੀ ਰਚਨਾ ਨੂੰ ਗੁਰੂ ਸਾਹਿਬ ਗੰਦਗੀ ਕਹਿ ਕੇ ਯਾਦ ਕਰਦੇ ਹਾਂ। ਐਸੇ ਰਚਨਾ ਨਾਲ ਸਾਡਾ ਪਿਆਰ ਹੈ। ਕਦੇ ਇਹ ਸਾਡੇ ਪੁੱਤਰ ਧੀਆਂ ਹੋ ਕੇ ਆ ਜਾਂਦੇ ਹਨ, ਕਦੇ ਅਸੀਂ ਇਹਨਾਂ ਦੇ ਪੁੱਤਰ ਧੀਆਂ ਹੋ ਕੇ ਆ ਜਾਂਦੇ ਹਾਂ। ਸੋ ਕਦੇ ਇਹ ਮਾਤਾ ਪਿਤਾ ਬਣ ਜਾਂਦੇ ਹਨ, ਕਦੇ ਅਸੀਂ ਮਾਤਾ ਪਿਤਾ ਬਣ ਕੇ ਆ ਜਾਂਦੇ ਹਾਂ। ਸੋ ਇਸੇ ਚੱਕਰ ਵਿੱਚ ਹੀ ਅਸੀਂ ਹਮੇਸ਼ਾ ਘੁੰਮਦੇ ਰਹਿੰਦੇ ਹਾਂ, ਕਿਉਂਕਿ ਰਚਨਾ ਵਿੱਚ ਆ ਕੇ ਸਾਨੂੰ ਰਚਨਾ ਕਰਨ ਵਾਲੇ ਦਾ ਪਤਾ ਨਹੀਂ ਲੱਗਾ। ਅਸੀਂ ਰਚਨਾ ਕਰਨ ਵਾਲੇ ਨਾਲ ਪਿਆਰ ਨਹੀਂ ਕੀਤਾ, ਅਸੀਂ ਰਚਨਾ ਦੇ ਮੋਹ ਵਿੱਚ ਹੀ ਫਸੇ ਰਹਿੰਦੇ ਹਾਂ, ਰਚਨਾ ਦੇ ਪਿਆਰ ਵਿੱਚ ਹੀ ਫਸੇ ਰਹਿੰਦੇ ਹਾਂ। ਬਿਸ਼ਟਾ ਕੇ ਕੀੜੇ ਬਿਸ਼ਟਾ ਕਮਾਵੇ ਹੈ, ਫਿਰ ਬਿਸ਼ਟਾ ਮਾਹੇ ਬਚਾਵਣਿਆ। ਮੁਕਤ ਸੇਵੇ ਮੁਕਤ ਹੋਵੇ, ਹਾਂ ਮੈਂ ਮਮਤਾ ਸ਼ਬਦ ਖੋਵੇ। ਜਿਹੜੇ ਲੋਕ ਹਉਮੈ ਔਰ ਮਮਤਾ ਨੂੰ ਸ਼ਬਦ ਦੀ ਕਮਾਈ ਕਰਕੇ ਆਪਣੇ ਅੰਦਰ ਖੋ ਦਿੰਦੇ ਹਨ, ਉਹ ਮੁਕਤੀ ਹਾਸਲ ਕਰ ਲੈਂਦੇ ਹਨ। ਗੁਰੂ ਸਾਹਿਬ ਦੇ ਕਹਿਣ ਦਾ ਮਤਲਬ ਸਾਡੇ ਔਰ ਪਰਮਾਤਮਾ ਦੇ ਦਰਮਿਆਨ ਅਗਰ ਕੋਈ ਰੁਕਾਵਟ ਹੈ, ਪੜਦਾ ਹੈ, ਉਹ ਮਾਇਆ ਦੇ ਮੋਹ ਦਾ ਹੈ, ਮਾਇਆ ਦੇ ਪਿਆਰ ਦਾ ਹੈ, ਜਾਂ ਕਹਿ ਲਓ ਹਉਮੈ ਦਾ ਹੈ। ਇਹ ਹਉਮੈ ਕੀ ਹੈ? ਜਿਹੜਾ ਸਾਰਾ ਦਿਨ ਸੋਚਦੇ ਹਾਂ ਮੇਰੀ ਕੌਮ, ਮੇਰੀ ਔਲਾਦ, ਮੇਰਾ ਮੁਲਕ, ਮੇਰੀ ਜਾਇਦਾਦ, ਜੋ ਕੁਛ ਵੀ ਹੈ ਮਾਲਿਕ ਦਾ ਹੈ। ਅਸੀਂ ਮਾਲਿਕ ਨੂੰ ਅਲੱਗ ਸਮਝੀ ਬੈਠੇ ਹਾਂ, ਇਹਨਾਂ ਨੂੰ ਆਪਣਾ ਬਣਾਉਂਦੇ ਹਾਂ, ਨਾ ਕਦੇ ਕਿਸੇ ਦੇ ਬਣੇ ਹਨ, ਨਾ ਕਦੇ ਬਣ ਸਕਦੇ ਹਾਂ। ਜਿਹੜਾ ਆਪਣੀ ਬਣਾਉਣ ਦੀ ਕੋਸ਼ਿਸ਼ ਵਿੱਚ ਇਹਨਾਂ ਨਾਲ ਪਿਆਰ ਔਰ ਪਾ ਲੈਂਦੇ ਹਾਂ, ਉਹ ਪਿਆਰ ਦੇ ਦਿਆਂ ਬੰਧਨਾਂ ਵਿੱਚ ਖਿੱਚ ਕੇ ਲੈ ਆਉਂਦਾ ਹੈ। ਇਸ ਵਾਸਤੇ ਆਪ ਪਿਆਰ ਦੇ ਨਾਲ ਫਰਮਾਉਂਦੇ ਹਨ, ਸਭ ਦੁਨੀਆ ਦੇ ਜੀਵ ਅਸੀਂ ਹਉਮੈ ਔਰ ਮਮਤਾ ਦੇ ਸ਼ਿਕਾਰ ਹੋਏ ਬੈਠੇ ਹਾਂ। ਜਿਤਨਾ ਚਿਰ ਇਹ ਸਾਡੇ ਅੰਦਰੋਂ ਮਾਇਆ ਦਾ ਮੋਹ ਨਹੀਂ ਨਿਕਲਦਾ, ਅਸੀਂ ਦੇਹ ਦੀਆਂ ਬੰਧਨਾਂ ਤੋਂ ਛੁਟਕਾਰਾ ਹਾਸਲ ਨਹੀਂ ਕਰ ਸਕਦੇ। ਔਰ ਹਉਮੈ ਦਾ ਨਿਕਲਣ ਦਾ ਇੱਕੋ ਤਰੀਕਾ ਹੈ ਕਿ ਅਸੀਂ ਸ਼ਬਦ ਦੀ ਕਮਾਈ ਕਰੀਏ। ਗੁਰੂ ਸਾਹਿਬ ਨੇ ਕਿਹਾ ਸੀ, ਹਉਮੈ ਪਾਇਆ ਜਗਤ ਉਪਾਇਆ, ਸ਼ਬਦ ਵਸੇ ਦਿਖ ਜਾਏ। ਹਉਮੈ ਮਾਲਿਕ ਨੇ ਸਾਡੇ ਅੰਦਰ ਪਾਈ, ਤਾਂ ਹੀ ਅਸੀਂ ਇਸ ਰਚਨਾ ਦਾ ਹਿੱਸਾ ਬਣੇ ਬੈਠੇ ਹਾਂ। ਜਦੋਂ ਵੀ ਸਾਡੇ ਅੰਦਰ ਸ਼ਬਦ ਵਸ ਜਾਵੇਗਾ, ਇਹ ਬਿਖ ਹਉਮੈ ਦੀ ਜ਼ਹਿਰ ਸਾਡੇ ਅੰਦਰੋਂ ਨਿਕਲ ਜਾਵੇਗੀ।
ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਹਉਮੈ ਦੀਰਘ ਰੋਗ ਹੈ ਦਾਰੂ ਵੀ ਸਮਾਹੇ ਕਿਰਪਾ ਕਰੇ ਜੇ ਆਪਣੇ ਗੁਰ ਕਾ ਸ਼ਬਦ ਕਮਾਏ। ਹਉਮੈ ਬੜੀ ਪੁਰਾਣੀ ਬਿਮਾਰੀ ਹੈ, ਇਸੇ ਕਰਕੇ ਅਸੀਂ ਰਚਨਾ ਦਾ ਹਿੱਸੇ ਹੈ, ਲੇਕਿਨ ਮਾਲਿਕ ਨੇ ਇਹਦਾ ਇਲਾਜ ਵੀ ਸਾਡੇ ਸਰੀਰ ਦੇ ਅੰਦਰ ਰੱਖਿਆ ਹੋਇਆ ਹੈ। ਕਿਰਪਾ ਕਰੇ ਜੇ ਆਪਣੀ ਸਾਡੇ ਤੇ ਦਇਆ ਮਿਹਰ ਬਖਸ਼ਿਸ਼ ਕਰਕੇ ਸਾਡੇ ਗੁਰਮੁਖਾਂ ਨੂੰ ਮਿਲਾ ਦੇਵੇ, ਉਹ ਖਿਆਲ ਨੂੰ ਸ਼ਬਦ ਦੇ ਨਾਲ ਜੋੜ ਦੇਣ, ਅਸੀਂ ਸ਼ਬਦ ਦੀ ਕਮਾਈ ਕਰੀਏ, ਤਾਂ ਇਹ ਸਾਡੇ ਅੰਦਰੋਂ ਹਉਮੈ ਦੀ ਬਿਮਾਰੀ ਨਿਕਲ ਸਕਦੀ ਹੈ। ਪਹਿਲੀ ਪਾਤਸ਼ਾਹੀ ਕਹਿੰਦੇ ਨਾਨਕ ਹਉਮੈ ਰੋਗ ਬੁਰੇ ਜਹਾਂ ਦੇਖਾ ਤਾਂ ਏਕਾ ਬੇਦਨ ਆਪੇ ਬਖਸ਼ੇ ਸ਼ਬਦ ਤੁਰੇ। ਹਉਮੈ ਦੀ ਬੜੀ ਬੁਰੀ ਬਿਮਾਰੀ ਹੈ। ਗੁਰੂ ਸਾਹਿਬ ਕਹਿੰਦੇ ਜਿੱਧਰ ਵੀ ਆਪ ਦੁਨੀਆ ਵਿੱਚ ਨਜ਼ਰ ਮਾਰਦੇ ਹਨ, ਸਭ ਦੁਨੀਆ ਦੇ ਜੀਵ ਇਸੇ ਮੈਂ ਮੇਰੀ ਦੀ ਬਿਮਾਰੀ ਵਿੱਚ ਫਸੇ ਹੋਏ ਹਨ। ਨਿਕਲਣ ਦਾ ਤਰੀਕਾ ਵੀ ਇੱਕੋ ਹੈ, ਕਿਰਪਾ ਕਰੇ ਜੇ ਆਪਣੀ, ਉਹ ਦਇਆ ਮਿਹਰ ਕਰੇ, ਗੁਰਮੁਖਾਂ ਦੇ ਜਿਹੜੇ ਖਿਆਲ ਨੂੰ ਸ਼ਬਦ ਦੇ ਨਾਲ ਜੋੜ ਦੇਵੇ, ਤਾਂ ਸਾਡੇ ਅੰਦਰੋਂ ਹਉਮੈ ਨਿਕਲ ਸਕਦੀ ਹੈ। ਗੁਰੂ ਸਾਹਿਬ ਨੇ ਦਾਅਵੇ ਨਾਲ ਕਿਹਾ ਸੀ ਬਿਨ ਸ਼ਬਦੇ ਹਉਮੈ ਕਿਲ ਮਾਰੀ। ਜਿਤਨਾ ਮਰਜ਼ੀ ਪੁੱਤਰਾਂ ਧੀਆਂ ਨੂੰ ਤਿਆਗ ਕੇ ਜੰਗਲਾਂ ਵਿੱਚ ਛੁਪ ਕੇ ਬੈਠ ਜਾਓ, ਜਪ ਤਾਂ ਪੂਜਾ ਪਾਠ ਪੁੰਨ ਦਾਨ ਕਰ ਲਓ, ਸਰੋਵਰਾਂ ਵਿੱਚ ਇਸ਼ਨਾਨ ਕਰ ਲਓ, ਭੋਗ ਪਵਾ ਲਓ, ਜਦੋਂ ਵੀ ਹਉਮੈ ਨਿਕਲੇਗੀ ਸ਼ਬਦ ਦੀ ਕਮਾਈ ਕਰਕੇ, ਨਾਮ ਦੀ ਕਮਾਈ ਕਰਕੇ। ਸੋ ਜਿਹੜੇ ਸ਼ਬਦ ਦੀ ਕਮਾਈ ਕਰਕੇ ਆਪਣੇ ਅੰਦਰੋਂ ਹਉਮੈ ਦੂਰ ਕਰ ਲੈਂਦੇ ਹਨ, ਉਹ ਮੁਕਤੀ ਹਾਸਲ ਕਰ ਲੈਂਦੇ ਹਨ। ਜਦੋਂ ਅਸੀਂ ਉਹਨਾਂ ਦੀ ਸੰਗਤ ਕਰਦੇ ਹਾਂ, ਅਸੀਂ ਉਹਨਾਂ ਦੀ ਸੋਭਤ ਕਰਦੇ ਹਾਂ, ਉਹ ਸਾਡੇ ਵੀ ਖਿਆਲ ਨੂੰ ਉਸੇ ਸ਼ਬਦ ਦੇ ਨਾਲ ਜੋੜ ਕੇ ਗੁਰੂ ਸਾਹਿਬ ਕਹਿੰਦੇ ਸਾਨੂੰ ਵੀ ਆਪਣੇ ਵਰਗਾ ਮੁਕਤਾ ਕਰ ਲੈਂਦੇ ਹਨ। ਮੁਕਤੇ ਸੇਵੇ ਮੁਕਤਾ ਹੋਵੇ, ਹਉਮੈ ਮਮਤਾ ਸ਼ਬਦੇ ਖੋਵੇ। ਆਨੰਦ ਨਹਾਰ ਜਿਉ ਸੱਚਾ ਸੇਵੀ, ਪੂਰੇ ਭਾਗ ਗੁਰ ਪਾਵਣਿਆ। ਆਪੇ ਬਖਸ਼ੇ ਮੇਲ ਮਿਲਾਏ, ਪੂਰੇ ਗੁਰ ਤੇ ਨਾਮ ਨਿਧ ਪਾਏ। सब कुछ बयान करके फिर परमात्मा की तरफ आ गए। आपे बख्शे मेल मिलाए, सब कुछ परमात्मा के हथ विच है। जिन्होंने बख्शना चाहता है गुरमुखां दे जरिए उन्होंने ख्याल में शब्द के नाल जोड़ लेंदा है, नाम के नाल जोड़ लेंदा है। मैं पिछे अर्ज की सी, नहीं तो असीं इत्थे ही वहमां भरमां विच फस के, रचना के मोह और प्यार विच फस के इत्थे ही दिन रात भुल्ले रहिंदे हां। आपे बख्शे मेल मिलाए, पूरे गुर ते नाम निध पाए। सच्चा नाम सदा मन सच्चा, सत सेवे दुख गवावणिया। ਕਹਿੰਦੇ ਸੱਚੇ ਨਾਮ ਦੇ ਨਾਲ ਖਿਆਲ ਜੋੜ ਕੇ ਹੀ ਸਾਡਾ ਮਨ ਹਮੇਸ਼ਾ ਵਾਸਤੇ ਨਿਰਮਲ ਪਿਓਰ ਪਵਿੱਤਰ ਹੋ ਸਕਦਾ ਹੈ। ਔਰ ਮਨ ਨੂੰ ਨਿਰਮਲ ਕਰਕੇ ਹੀ ਅਸੀਂ ਦੇਹ ਦੀਆਂ ਦੁੱਖਾਂ ਤੋਂ ਹਮੇਸ਼ਾ ਵਾਸਤੇ ਬਚ ਜਾਂਦੇ ਹਾਂ। ਇਹ ਮਨ ਹੀ ਤਾਂ ਹੈ ਜਿਹੜਾ ਦਿਨ ਰਾਤ ਕਰਮ ਕਰਨ ਲੱਗਾ ਹੋਇਆ ਹੈ, ਖਾਸ਼ਾ ਤ੍ਰਿਸ਼ਨਾ ਪੈਦਾ ਕਰਨ ਲੱਗਾ ਹੋਇਆ ਹੈ। ਜੋ ਕਰਮ ਕਰਦੇ ਹਾਂ ਉਹਨਾਂ ਦਾ ਵੀ ਨਤੀਜਾ ਭੁਗਤਣ ਵਾਸਤੇ ਆਉਣਾ ਪੈਂਦਾ ਹੈ। ਜੋ ਖਾਸ਼ਾ ਤ੍ਰਿਸ਼ਨਾ ਮਨ ਪੈਦਾ ਕਰਦਾ ਹੈ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਵੀ ਪੂਰਾ ਕਰਨ ਵਾਸਤੇ ਆਉਂਦਾ ਹੈ। ਜਦੋਂ ਮਨ ਨਿਰਮਲ ਹੋ ਜਾਂਦਾ ਹੈ, ਪਿਓਰ ਹੋ ਜਾਂਦਾ ਹੈ, ਪਵਿੱਤਰ ਆਪਣੇ ਟਿਕਾਣੇ 'ਤੇ ਪਹੁੰਚ ਜਾਂਦਾ ਹੈ, ਸੱਚੇ ਨਾਮ ਦੀ ਕਮਾਈ ਕਰਕੇ ਆਤਮਾ ਹੀ ਇਸੇ ਪੰਜੇ ਤੋਂ ਆਜ਼ਾਦ ਹੋ ਜਾਂਦੀ ਹੈ। ਰੂਹ ਔਰ ਮਨ ਦੀ ਗੱਠ ਖੁੱਲ੍ਹ ਜਾਂਦੀ ਹੈ। ਅਸੀਂ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਾਂ। ਵਾਪਸ ਜਾ ਕੇ ਮਾਲਕ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਾਂ। ਗੁਰੂ ਸਾਹਿਬ ਕਹਿੰਦੇ ਜਿਨ ਅੰਤਰ ਸ਼ਬਦ ਆਪ ਪਛਾਣੇ ਗਤ ਮੈਂ ਤਿਨ ਹੀ ਪਾਈ। ਜਿਹੜੇ ਅੰਦਰੋਂ ਸ਼ਬਦ ਨੂੰ ਪਕੜ ਕੇ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਨ, ਅਸਲੀ ਗਤੀ, ਅਸਲੀ ਮਾਲਕ ਦੇ ਮਿਲਣ ਦੀ ਜਾਂਚ ਉਹਨਾਂ ਹੀ ਗੁਰਮੁਖਾਂ ਨੂੰ ਪ੍ਰਾਪਤ ਹੁੰਦੀ ਹੈ। ਉਹਨਾਂ ਦੀ ਕੀ ਅਵਸਥਾ ਹੁੰਦੀ ਹੈ? ਇਹ ਮਨੁਆ ਸੁਨ ਸਮਾਦ ਲਗਾਏ ਜੋਤੀ ਜੋਤ ਮਲਾਈ। ਇਹ ਜਿਹੜਾ ਮਨ ਹੈ ਉੱਥੇ ਤਿਰਕੁਟੀ ਵਿੱਚ ਜਾ ਕੇ ਸੁਨ ਸਮਾਦ ਲਗਾ ਲੈਂਦਾ ਹੈ, ਆਪਣੇ ਟਿਕਾਣੇ 'ਤੇ ਵਾਪਸ ਪਹੁੰਚ ਜਾਂਦਾ ਹੈ। ਜਦੋਂ ਮਨ ਟਿਕਾਣੇ 'ਤੇ ਪਹੁੰਚ ਗਿਆ, ਆਤਮਾ ਇਸ ਦੇ ਪੰਜੇ ਤੋਂ ਆਜ਼ਾਦ ਹੋ ਗਈ। ਇਹ ਜੋਤੀ ਜਾ ਕੇ ਜੋਤ ਵਿੱਚ ਰਲ ਜਾਂਦੀ ਹੈ। ਸੋ ਜਦੋਂ ਵੀ ਜੋਤੀ ਨੇ ਜੋਤ ਵਿੱਚ ਰਲਣਾ ਹੈ, ਉਸ ਵਕਤ ਜਦੋਂ ਮਨ ਆਪਣੇ ਵਾਪਸ ਟਿਕਾਣੇ 'ਤੇ ਪਹੁੰਚ ਜਾਵੇਗਾ। ਮਨ ਜਦੋਂ ਵੀ ਟਿਕਾਣੇ 'ਤੇ ਪਹੁੰਚਦਾ ਹੈ, ਸ਼ਬਦ ਨੂੰ ਪਕੜ ਕੇ, ਨਾਮ ਨੂੰ ਪਕੜ ਕੇ,
ਸੱਚਾ ਨਾਮ ਸਦਾ ਮਨ ਸੱਚਾ, ਸੱਚ ਸੇਵੇ ਦੁੱਖ ਗਵਾਵਣਿਆ, ਸਦਾ ਹਜੂਰ ਦੂਰ ਨਾ ਜਾਣੋ, ਗੁਰ ਸ਼ਬਦੀ ਹਰ ਅੰਤਰ ਪਛਾਣੋ। ਸਾਰੇ ਗੁਰਮਤ ਨੂੰ ਆਪਨੇ ਇੱਕੋ ਤੁਕ ਵਿੱਚ ਬੰਦ ਕਰ ਦਿੱਤਾ, ਸਦਾ ਹਜ਼ੂਰ ਨੂੰ ਦੂਰ ਨਾ ਜਾਣੋ। ਇਹ ਨਾ ਸਮਝੋ ਕਿ ਪਰਮਾਤਮਾ ਕਿਤੇ ਜੰਗਲਾਂ ਪਹਾੜਾਂ ਵਿੱਚ ਛੁਪਿਆ ਹੋਇਆ ਹੈ, ਜਾਂ ਅਸਮਾਨ ਦੇ ਪਿੱਛੇ ਬੈਠਾ ਹੈ, ਜਾਂ ਦਰਿਆ ਦੇ ਵਿੱਚ, ਜਾਂ ਕਿਤੇ ਸਮੁੰਦਰ ਦੀ ਤਹਿ ਵਿੱਚ ਬੈਠਾ ਹੋਇਆ ਹੈ। ਪਰਮਾਤਮਾ 24 ਘੰਟੇ ਸਾਡੇ ਨਾਲ ਨਾਲ ਫਿਰ ਰਿਹਾ ਹੈ, ਸਾਡੇ ਸਰੀਰ ਦੇ ਅੰਦਰ ਹੈ, ਸਾਡੀ ਦੇਹ ਔਰ ਸਾਡੇ ਵਜੂਦ ਦੇ ਅੰਦਰ ਹੈ। ਔਰ ਗੁਰ ਸ਼ਬਦੀ ਹਰ ਅੰਤਰ ਪਛਾਣੋ, ਗੁਰਮੁਖਾਂ ਕੋਲ ਜਾ ਕੇ ਸ਼ਬਦ ਦੀ ਕਮਾਈ ਕਰਕੇ ਉਸ ਮਾਲਿਕ ਨੂੰ ਆਪਣੇ ਅੰਦਰ ਪਛਾਣਨ ਦੀ ਕੋਸ਼ਿਸ਼ ਕਰੋ। ਜਿਸ ਨੂੰ ਮਿਲਿਆ ਆਪਣੇ ਅੰਦਰੋਂ ਮਿਲਿਆ ਹੈ, ਔਰ ਜਿਸ ਨੂੰ ਵੀ ਮਿਲੇਗਾ ਆਪਣੇ ਅੰਦਰੋਂ ਮਿਲੇਗਾ। ਕਦੋਂ ਮਿਲੇਗਾ? ਜਦੋਂ ਗੁਰਮੁਖਾਂ ਕੋਲ ਜਾ ਕੇ ਸ਼ਬਦ ਦੀ ਕਮਾਈ ਕਰਾਂਗੇ, ਨਾਮ ਦੀ ਕਮਾਈ ਕਰਾਂਗੇ। ਸਦਾ ਹਜੂਰ ਦੂਰ ਨਾ ਜਾਣੋ, ਗੁਰ ਸ਼ਬਦੀ ਹਰ ਅੰਤਰ ਪਛਾਣੋ, ਨਾਨਕ ਨਾਮ ਮਿਲੇ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਸਭ ਕੁਝ ਬਿਆਨ ਕਰਕੇ ਸਾਨੂੰ ਇੱਕੋ ਹੀ ਨਸੀਹਤ ਕਰਦੇ ਹਨ, ਨਾਨਕ ਨਾਮ ਮਿਲੇ ਵਡਿਆਈ। ਜਦੋਂ ਵੀ ਤੁਹਾਨੂੰ ਪਰਮਾਤਮਾ ਦੇ ਮਿਲਣ ਦਾ ਫਖਰ ਹਾਸਲ ਹੋ ਸਕਦਾ ਹੈ, ਜਦੋਂ ਵੀ ਤੁਸੀਂ ਪਰਮਾਤਮਾ ਦੇ ਮਿਲਣ ਦੀ ਵਡਿਆਈ ਹਾਸਲ ਕਰੋਗੇ, ਕੇਵਲ ਸ਼ਬਦ ਦੀ ਕਮਾਈ ਕਰਕੇ, ਨਾਮ ਦੀ ਕਮਾਈ ਕਰਕੇ, ਪੂਰੇ ਗੁਰ ਤੇ ਪਾਵਣਿਆ। ਜਦੋਂ ਤੁਸੀਂ ਨਾਮ ਦੀ ਕਮਾਈ ਕਰੋਗੇ, ਗੁਰਮੁਖਾਂ ਦੇ ਜ਼ਰੀਏ ਕਰੋਗੇ, ਸਾਧੂ ਸੰਤਾਂ ਮਹਾਤਮਾ ਦੇ ਜ਼ਰੀਏ ਕਰੋਗੇ। ਸੋ ਸਾਨੂੰ ਵੀ ਚਾਹੀਦਾ ਹੈ ਆਪ ਦੇ ਸੰਦੇਸ਼ ਉਪਦੇਸ਼ ਤੋਂ ਫਾਇਦਾ ਉਠਾ ਕੇ ਉੱਠਦੇ ਬੈਠਦੇ ਚਲਦੇ ਫਿਰਦੇ ਆਪਣੇ ਖਿਆਲ ਨੂੰ ਅੰਦਰੋਂ ਸੱਚੇ ਸ਼ਬਦ ਔਰ ਸੱਚੇ ਨਾਮ ਦੇ ਨਾਲ ਜੋੜੀਏ। ਨਾਨਕ ਨਾਮ ਮਿਲੇ ਵਡਿਆਈ,